ਇਹ ਮੇਰੀ ਪੋਇਟਰੀ ਦੀ ਕੁਲੈਕਸ਼ਨ ਹੈ। ਇਹਦਾ ਸਰਨਾਮਾ ਹੈ ਕਹੀਆਂ ਵਿੱਚ ਅਣਕਹੀਆਂ, ਕਹੀਆਂ ਵਿੱਚ ਅਣਕਹੀਆਂ। ਨਜ਼ਮਾਂ ਤੋਂ ਪਹਿਲੇ ਇੱਕ ਨਿੱਕੀ ਜਿਹੀ ਗੱਲ, ਇਸ ਪਰਾਗੇ ਵਿੱਚ ਕਿਹੜੀਆਂ ਨਜ਼ਮਾਂ ਬਹਿਰ ਵਿੱਚ ਹਨ ਅਤੇ ਕਿਹੜੀਆਂ ਨਹੀਂ, ਇਹ ਤੁਸੀਂ ਆਪ ਫੈਸਲਾ ਕਰ ਲੈਣਾ। ਮੈਂ ਦਿਲ ਦੀ ਗੱਲ ਕਰਨੀ ਸੀ, ਕਰ ਦਿੱਤੀ। ਇਸ ਦਾ ਨਾ ਕੋਈ ਮਾਣ ਹੈ ਅਤੇ ਨਾ ਹੀ ਝੋਰਾ। ਪੜ੍ਹਦਿਆਂ ਠੀਕ ਲੱਗਣ ਅਤੇ ਸੱਚ ਬਿਸਮਿਲ੍ਲਾ, ਜਾਂ ਸੁਣਦਿਆਂ ਠੀਕ ਲੱਗਣ ਅਤੇ ਸੱਚ ਬਿਸਮਿਲ੍ਲਾ, ਨਾ ਲੱਗਣ ਅਤੇ ਝੱਲੇ ਦਾ ਝੱਲ ਸਮਝ ਲੈਣਾ। ਪਹਿਲੀ ਨਜ਼ਮ ਜੋਗ। ਨਜ਼ਮ ਦਾ ਸਰਨਾਮਾ ਹੈ ਜੋਗ। ਤਨ ਤਲਵਾਰ ਤਨਾਵਾਂ ਤਨੀਆਂ, ਪੰਜੇ ਜੂਹਾਂ ਮੀਣੀਆਂ ਮਲੀਆਂ, ਪੀਤੀ ਮਦ ਤੇ ਭੰਗ ਪਿਆਲੇ, ਵਸਲ ਅਜ਼ਲ ਲਈ ਪਾ ਧਮਾਲਾਂ, ਤੇਰੇ ਤਨ ਦੀ ਲਜ਼ਤ ਮਾਣਨ ਜੋਗੇ ਹੋਏ। ਤੇਰੇ ਅੰਗਾਂ ਦਾ ਰਸ ਪੁਣਿਆ ਆਪਣੇ ਨਾੜੀ, ਸਾਹੀਂ ਭਾਂਬੜ ਬਾਲੇ, ਫੁੱਲ ਮੁਕੱਦਰ ਆਪਣੇ ਹੱਥੀਂ ਬੀਜਣ ਦਾ ਵੱਲ ਆਇਆ। ਟਹਿਕਾਂ ਮਹਿਕਾਂ ਦੀ ਤੇ ਲੱਥੀ, ਜਾ ਸੂਲੀ ਤੇ ਨੱਚੇ ਇਸ ਸੰਸਾਰ ਦੇ ਸਾਊ ਬੱਚੇ। ਦੂਜੀ ਨਜ਼ਮ ਹੈ ਜੀ, ਇਹਦਾ ਉਨਵਾਨ ਹੈ ਸੁਸਰੀ। ਭੋਲੀ ਮਾਂ ਨੇ ਜਦ ਵੀ ਮੈਨੂੰ ਠੰਡ ਪਾਉਣ ਦਾ ਕਹਿਣਾ, ਮੈਂ ਉਹਦੇ ਸੀਨੇ ਜਾ ਲੱਗਣਾ। ਉਹਨੇ ਹੱਸਣਾ ਨਾਲੇ ਰੋਣਾ, ਰੋਂਦਿਆਂ ਰੋਂਦਿਆਂ ਹੱਸਣਾ। ਮੈਂ ਬੌਂਦਲ ਜਿਹਾ ਠਿੰਬਰ ਜਾਣਾ, ਹੱਸਦਿਆਂ ਰੋਣ ਜਾਣ 'ਚ ਖ਼ਬਰੇ। ਉਹ ਇਸ ਭੇਦ ਦੀ ਜਾਣੂ ਸੀ ਪਰ ਕਹਿ ਨਾ ਸਕਦੀ। ਮੈਂ ਉਸਦੇ ਜੀਵਨ ਦੀ ਸੁਸਰੀ, ਆਪਣੇ ਆਪ ਨੂੰ ਹੌਲੀ ਹੌਲੀ ਉਹਨੇ ਸੁਸਰੀ ਵਾਂਗ ਸਵਾਇਆ। ਤੂੰ ਜਦ ਸਧਰਾਂ ਭਿੰਨੀ ਆਪ ਹੀ ਮੇਰੀ ਹਿੱਕ ਨੂੰ ਲੱਗ ਲੱਗ ਚੰਬੜੇ, ਨਾਲੇ ਆਪਣਾ ਆਪ ਛੁਡਾਵੇਂ। ਮੇਰਾ ਅੰਦਰ ਹੱਸਦਿਆਂ ਰੋਵੇ। ਤੂੰ ਜੀਵਨ ਦਾ ਜ਼ਹਿਰ ਨਿਚੋੜਨ ਖਾਤਰ ਜਿਹੜੀ ਜੋਕ ਲਵਾਵੇਂ, ਉਸਨੇ ਤੇਰੀ ਚੜ੍ਹੀ ਜਵਾਨੀ ਅੰਗ ਅੰਗ ਨੂੰ ਆਖਰ ਸੁਸਰੀ ਵਾਂਗ ਸਵਾਣਾ। ਤੀਜੀ ਨਜ਼ਮ ਹੈ ਜੀ ਲੁਕਣ ਮੀਟੀ। ਕੀ ਰੰਗ ਵਿਖਾਵੇਂ, ਪਾਣੀ ਅੰਦਰ ਅੱਗ ਲੁਕਦੀ ਏ, ਜਿਵੇਂ ਖੇਡੇ ਲੁਕਣ ਮੀਟੀ। ਅੱਖ ਬਲੇ ਜਿਵੇਂ ਘੁੱਪ ਹਨੇਰੇ, ਅੱਧ ਪਚੱਦਾ ਮੇਲਾ। ਨਾ ਇਹ ਪਾ ਤੇ ਨਾ ਇਹ ਅੱਧਾ, ਨਾ ਗਵੇੜ ਨਾ ਮਿਥਿਆ ਮਿਣਿਆ। ਡਰੂ ਜਹੀ ਇੱਕ ਲਹਿਰ ਸਮੁੰਦਰ ਝੁੰਬਰ ਪਾਵੇ। ਅੱਖੋਂ ਸੰਗੇ ਪਰ ਉਸਦੇ ਹਨ ਪੈਰ ਨ ਲੱਜੇ। ਜਦ ਵੀ ਸੋਚਾਂ ਤੇਰੇ ਆਉਣ ਦੇ ਵੇਲੇ ਖੁੰਝੇ, ਤੂੰ ਆ ਜਾਵੇਂ, ਮੇਰੇ ਅੰਦਰ ਖੇਡ ਪੁਰਾਣੀ ਫੇਰ ਰਚਾਵੇਂ। ਅਗਲੀ ਨਜ਼ਮ ਹੈ ਜੀ, ਇਹਦਾ ਉਨਵਾਨ ਹੈ ਹੁੱਸੜ। ਤੇਰੇ ਬੁੱਲਾਂ ਵਿੱਚੋਂ ਮੈਨੂੰ ਮਹਿਕ ਕਿਉਂ ਨਾ ਆਈ, ਕਿਉਂ ਤੇਰਾ ਸਾਹ ਭਾਦੋਂ ਵਾਲੇ ਹੁੱਸੜ ਵਾਂਗਰ ਗਿੱਲਾ ਗਿੱਲਾ। ਕੀ ਸਮਿਆਂ ਦੀ ਤੇ ਨੇ ਮੇਰੇ ਅੰਗ ਨਕਰਮੇ ਕੀਤੇ, ਜਾਂ ਫਿਰ ਤੇਰੇ ਜੁੱਸੇ ਅੰਦਰ ਬੋ ਉਕਾ ਦੇ
ਬੱਦਲ ਵਰ-ਵਰ ਛੱਪੜ ਹੋਏ, ਉੱਤੇ ਹਰੀਆਂ ਲੱਗੀਆਂ ਉੱਲੀਆਂ, ਵਿੱਚ ਬਲਾਈਂ ਜੰਮੀਆਂ ਜਿਹੜੀਆਂ, ਕੀਲੀਆਂ ਗਈਆਂ, ਆਪਣੇ ਆਪ ਦੁਆਲੇ ਭੌਂ-ਭੌਂ, ਮੁੜਕੋ ਮੁੜਕੀ ਗਲੀਆਂ ਸੜੀਆਂ, ਨਾ ਕੋਈ ਲੇਪ, ਨਾ ਸੁਰਖੀ ਪਾਊਡਰ, ਨਾ ਕੋਈ ਅਤਰ ਫਲੇਲ ਹੈ ਦਾਰੂ, ਮੇਰੇ ਪੱਟ ਦਾ ਮਾਸ ਵੀ ਫੋਕਾ, ਕੱਚਿਆਂ ਘੜਿਆਂ ਡੁੱਬਣਾ ਆਖਰ। ਅਗਲੀ ਨਜ਼ਮ ਹੈ ਜੀ ਝੇੜੇ। ਤੇਰੇ ਮੇਰੇ ਝੇੜੇ ਵੱਖਰੇ, ਵਿੱਚ ਨਿਆਈ ਕੋ ਨਾ, ਆ ਹੁਣ ਆਪਣੀਆਂ ਕਬਰਾਂ ਉੱਪਰ ਆਪਣੇ ਆਪ ਸਿਆਪੇ ਕਰ ਕਰ, ਖਟੀਏ ਤਰਸ ਦੀ ਖੱਟੀ ਕੁਤਬ ਮੀਨਾਰ ਬਣਾਈਏ। ਇਹ ਨਜ਼ਮ ਹੈ ਜੀ, ਇਹਦਾ ਉਨਵਾਨ ਹੈ ਧਮੂੜੀ। ਤੇਰੀ ਬਾਹੀਂ ਨਾ ਕੋਈ ਚੂੜਾ, ਨਾ ਹੀ ਤੇਰੀਆਂ ਜ਼ੁਲਫਾਂ ਨਾਗਣ, ਤੇਰੇ ਹੱਥ ਵੀ ਰੋਜ਼ ਰੋਜ਼ ਦੀਆਂ ਕਾਰਾਂ ਅਤੇ ਵੰਗਾਰਾਂ ਪਾਰੋਂ ਚੰਮ ਪੱਥਰ ਦੇ ਹੋਏ, ਚੋਲਾ ਤੇਰਾ ਲੀਰ ਕਤੀਰਾਂ, ਨੰਗੇ ਪੈਰ ਬਵਾਈਆਂ ਰੁੱਧੇ, ਫੇਰ ਵੀ ਤੇਰਾ ਸਾਹ ਧਮੂੜੀ ਮੈਨੂੰ ਹਰ ਜਾ ਡੰਗੇ, ਤੇਰੇ ਪੱਥਰ ਹੱਥ ਪੈਰ ਦੀਆਂ ਨਾੜਾਂ ਵਿੱਚੋਂ ਬੁੱਲੇ ਮਾਰੇ ਲਹੂ ਮਦਾਮੀ ਜੱਗੇ, ਤੇਰਾ ਜੁੱਸਾ ਮੇਰੇ ਇੱਕ ਪੋਟੇ ਦੀ ਦਬ ਵੀ ਸਹਿ ਨਾ ਸਕੇ, ਟਿਵਕੇ ਤੜਫੇ ਮੇਰੇ ਅੰਦਰ ਚਾਨਣ ਤੇ ਖੁਸ਼ਬੂ ਦਾ ਇੱਕ ਸਮੁੰਦਰ ਲਹਿਰੇ। ਇਹ ਅਗਲੀ ਨਜ਼ਮ ਹੈ, ਇਹਦਾ ਉਨਵਾਨ ਹੈ ਮੰਗਤੇ। ਔਲੇ ਬੌਲੇ ਟੁਰਦੇ ਜਾਂਦੇ, ਕਾਰਾਂ ਵਿੰਨੀਆਂ ਸੜਕਾਂ ਉੱਪਰ, ਖੋਲਿਆਂ ਵਿੱਚ ਜਿਵੇਂ ਪਰਛਾਵੇਂ, ਕੱਲ ਤੀਕਰ ਜਿਹੜੇ ਬਾਂਦਰ ਮੂੰਹੇ ਗੁੰਗੇ ਥੱਥੇ, ਖੂਹਾਂ ਬੇਲਿਆਂ ਅੰਦਰ ਆਪਣੀ ਜਾਨ ਤਲੀ ਤੇ ਧਰ ਕੇ ਫਿਰਦੇ, ਮਿੱਠੀਆਂ ਨਦੀਆਂ ਮੇਵੇ ਵਾਫਰ, ਸੁਫਨਿਆਂ ਵਿੱਚ ਡਕਾਰਾਂ ਭੁੱਖੇ, ਭੋਲੀ ਅੰਮਾ ਹਵਾ ਦਾਣਾ ਬੀਜ ਕੇ ਭਰਦੀ ਢਿੱਡ ਸਾਈਆਂ ਦੇ, ਵੇਲੜ ਖਾਬੇ ਖਾ ਖਾ ਜਿਹੜੇ ਹੋ ਗਏ ਅਮਲੀ, ਕੱਢੇ ਗਏ ਬਹਿਸ਼ਤੋਂ ਉੱਤੋਂ ਚਾੜੇ ਸੁਰਤ ਦੀ ਸੂਲੀ, ਲੋਥਾਂ ਹੋਈਆਂ ਕਹਿਰੀ ਪਾਵਨ ਬੇੜੀਆਂ ਹਵਾ ਪੈਰੀ, ਜ਼ਹਿਰੀ ਬਦਲਾ ਜ਼ਹਿਰੀ ਸੱਪ ਦਾ ਡੰਗ ਨਸ਼ੀਲਾ, ਇੱਕ ਹੀ ਦਾਰੂ ਜਿਸ ਵੀ ਦਾਣੇ ਗੱਡ ਕੇ ਢਿੱਡ ਭਰਨੇ ਦਾ ਜੁਰਮ ਕਮਾਇਆ, ਉਸਨੇ ਕਹਿਰ ਸਮੁੰਦਰ ਆਪਣੇ ਗਲੀ ਪਵਾਇਆ, ਜਿੰਨੀਆਂ ਵਾਧੂ ਫਸਲਾਂ ਗਾਈਆਂ, ਓਨੀਆਂ ਕਰੜੀ ਬੇੜੀਆਂ ਆਪਣੇ ਪੈਰੀਂ ਪਾਈਆਂ, ਆਪਣੀ ਰੱਤ ਪੈਟਰੋਲ ਬਣਾਓ, ਦੂਤੀਆਂ ਕਾਰ ਬਿਠਾਓ, ਜਾਂ ਫਿਰ ਕਾਰਾਂ ਵਿੰਨੇ ਚੌਕ ਖਲੋ ਕੇ ਆਪਣੇ ਬੀਜੇ ਦਾਣਿਆਂ ਖਾਤਰ ਤਰਲੇ ਪਾਓ। ਇਹ ਜੀ ਇਹ ਅਗਲੀ ਨਜ਼ਮ ਹੈ, ਇਹਦਾ ਉਨਵਾਨ ਹੈ ਲਿਖਤਾਂ। ਆਪਣੇ ਚੁੰਬੇ ਬਣਦੇ ਗੁੜ ਦੀ ਮਹਿਕ ਨਿਰਾਲੀ, ਆਪਣੇ ਖਾਣ ਲਈ ਬਣਿਆ ਜਿਸ ਵਿੱਚ ਰੰਗ ਕਾਟ ਨਾ ਸੋਡਾ, ਸਾਦ ਮੁਰਾਦਾ ਕੁਝ ਬਦਰੰਗਾ ਸ਼ਕਲੋਂ ਕੋਝਾ, ਵਿਕਣ ਵਾਲੀ ਇਸ ਵਿੱਚ ਨਾ ਕੋਈ ਲਿਸ਼ਕ ਸਫੈਦੀ, ਲਿਖਤਾਂ ਵੀ ਕੁਝ ਐਸੇ ਜ਼ਾਤੋਂ ਦਿਲ ਦੇ ਚੁੰਬੇ ਚੜੀਆਂ ਮਹਿਕਣ, ਖਰਵੀਆਂ ਤੇ ਅੱਧ ਘੜੀਆਂ, ਹਰਫਾਂ ਵਿੱਚ ਸਫੈਦੀ ਵਾਲੇ ਭੇਦ ਸੈਨਤਾਂ
ਕਈਆਂ ਅੰਦਰ ਅਣਕਹੀਆਂ ਦੇ ਖੁਰੇ ਛਡੀਵਣ, ਬੋਲਾਂ ਅੰਦਰ ਚੁੱਪ ਦੇ ਟੋਟੇ ਟਾਂਕੇ ਲਾਵਣ, ਫੁੱਲ ਸਰੋਂ ਬਰਸੀਨ ਤੇ ਲੂਸਣ, ਨੋਕ ਕਲਮ ਦੀ ਸਭ ਦੀ ਆਪਣੀ ਆਪਣੀ ਕੂਲੀ ਰੂਹ ਵਿੱਚ ਭਿੱਜੇ, ਸਭ ਦੀ ਆਪਣੀ ਆਪਣੀ ਕੂਲੀ ਰੂਹ ਵਿੱਚ ਭਿੱਜੇ, ਸਭ ਦੀ ਵੱਖਰੀ ਜ਼ਾਤ ਸਿਫਾਤ ਨੂੰ ਦਿਲ ਦਾ ਦਾਜ ਬਣਾਵੇਂ, ਸਦਾ ਕੁਆਰੀ ਰਹਿ ਕੇ ਪਰ ਇਹ ਬੇਟਾ ਗੋਦ ਖਿਡਾਵੇ। ਇਹ ਬੇਟਾ ਗੋਦ ਖਿਡਾਵੇ ਜਿਹੜਾ ਹੈ ਇਹ ਬੁੱਲੇ ਸ਼ਾਹ ਦੀ ਕਾਫੀ ਤੋਂ ਆਇਆ ਹੈ। ਇਹ ਅਗਲੀ ਨਜ਼ਮ ਹੈ, ਇਹਦਾ ਸਰਨਾਮਾ ਕੋਈ ਨਹੀਂ। ਨਾ ਚਿਨਾਹ ਨਾ ਥਲ ਸੀ, ਅਸਮਾਨਾਂ ਨੂੰ ਟਾਕੀ ਲਾਵਣ ਵਾਲੀ ਗੱਲ ਸੀ, ਬਿਨ ਜੁੱਸੇ ਥੰਧਿਆਈ ਮਾਂਜੇ ਚਸ ਮਾਨਣ ਮੁਸ਼ਕਲ ਸੀ, ਆਪਣਾ ਮੁੜਕਾ ਜੂਏ ਵਿੱਚ ਨਾ ਹਾਰਨ ਵਾਲਾ ਪਲ ਸੀ, ਉਡਦੀ ਖੇ ਵਿੱਚ ਅੱਖਾਂ ਡੇਲੇ ਸਾਂਭਣ ਵਾਲਾ ਹਲ ਸੀ, ਤਾਰੋ ਤਾਰ ਵਜੂਦ ਨੂੰ ਕਰਕੇ ਫਿਰ ਸੀਵਣ ਦਾ ਵੱਲ ਸੀ। ਇਹ ਅਗਲੀ ਨਜ਼ਮ ਹੈ, ਇਹਦਾ ਵੀ ਉਨਵਾਨ ਕੋਈ ਨਹੀਂ ਹੈ। ਸੱਪ ਦੋ ਮੂੰਹੀਆਂ ਠੂਹੇ ਬਿੱਛੂ, ਸਭ ਬਲਵਾਨ ਨੇ ਓਲੇ ਦੇ, ਜਿਵੇਂ ਜ਼ਰ ਦੇ ਮਾਲਕ ਮੁੱਲਾ ਕਾਜ਼ੀ ਬਾਜੀ, ਆਪਣੇ ਡਰ ਵਿੱਚ ਆਪਣੇ ਭੈ ਤੋਂ ਡੰਗ ਮਰੇਂਦੇ, ਜ਼ਾਤ ਦੀਆਂ ਬਸ ਕੋੜ ਕਿਰਲੀਆਂ ਜੱਫਿਆਂ ਵਿੱਚ ਸ਼ਤੀਰ ਵਲਾਵਣ, ਸਾਡੀ ਉਲਟੀ ਮਤ ਤੇ ਰਲ ਮਿਲ ਹੱਸਦੀਆਂ ਜਾਵਣ। ਇਹ ਅਗਲੀ ਨਜ਼ਮ ਹੈ, ਇਹਦਾ ਵੀ ਕੋਈ ਉਨਵਾਨ ਨਹੀਂ ਹੈ। ਕਈ ਕਈ ਵਾਰੀ ਝਾਕੇ ਦੇ ਦੇ ਰੁੱਤਾਂ ਲੰਘੀਆਂ, ਹਾਠਾਂ ਜੋੜ ਕੇ ਝੁੰਬਰ ਪਾਉਂਦੇ ਆਏ ਬੱਦਲ, ਗੱਜ ਉਹਨਾਂ ਦੀ ਅਸਮਾਨਾਂ ਨੂੰ ਪਾੜ ਉਧੇੜੇ, ਚੂੜੇ ਕੱਜੇ ਚੂੜੀਆਂ ਵਾਲੀਆਂ, ਤੂਰ ਪਹਾੜ ਦੀ ਯਾਦ ਦਿਵਾਉਂਦੀ ਲਿਸ਼ਕ ਇਹਨਾਂ ਦੀ, ਪਰ ਤਰਿਹਾਈ ਤਿੱਸੀ ਧਰਤੀ ਅੱਖ ਬੇਸ਼ਰਮੀ, ਡੇਲੇ ਅੱਡ ਅੱਡ ਵੇਖੇ ਇਵੇਂ ਜੱਫੇ ਮਾਰੂ, ਬੱਦਲ ਸੰਗ ਦੇ ਅੱਖੀ ਮੀਟ ਕੇ ਗੁਪਤ ਹਨੇਰਾ ਕਰਕੇ, ਜਿਵੇਂ ਆਪਣੀ ਲੱਜ ਬਚਾਵਣ, ਝਾਕਾ ਦੇ ਕੇ ਲਾਰੇ ਲਾਲਾ, ਬਿਨ ਵਰਿਆ ਹੀ ਇੱਧਰ ਉੱਧਰ ਖਿੰਡ ਫੁੱਟ ਜਾਵਣ, ਤੇਰੇ ਆਵਣ ਦਾ ਬੇਨਾਮੀ ਦੇ ਦੱਸ ਜਾਵਣ। ਇਹ ਅਗਲੀ ਨਜ਼ਮ ਹੈ ਜੀ, ਇਹਦਾ ਉਨਵਾਨ ਹੈ ਮੈਂ ਕਦ ਜਿੱਤਿਆ। ਬੇਵਤਨੀ ਬੇਨਾਮੀ ਬਰਫਾਂ ਖੇ ਵਿੱਚ ਰੁਲਿਆ, ਬਸ ਇੱਕ ਹਾਰਨ ਦੇ ਡਰ ਅੰਦਰ ਜੀਵਨ ਪੌੜੀ ਚੜਿਆ, ਉੱਤੇ ਜਾਣ ਦਾ ਝਾਕਾ ਦੇ ਕੇ ਜੋ, ਉੱਤੇ ਜਾਣ ਦਾ ਝਾਕਾ ਦੇ ਜੋ ਲਹਿੰਦੀ ਜਾਂਦੀ ਥੱਲੇ, ਜਿੱਥੇ ਰੇਤ ਦਾ ਥਲ ਤੇ ਪਾਣੀ ਇੱਕੋ ਜੇੜ ਮਦਾਰੀ, ਤਿੱਸੇ ਮਾਰਨ ਜਾਂ ਫਿਰ ਡੋਬਣ, ਅੱਖੀਂ ਵੇਖਣ ਪਾਣੀ ਵਿੱਚ ਮਧਾਣੀ, ਫੇਰ ਵੀ ਚਾਅ ਜਿੱਤਣ ਦਾ, ਉੱਤੇ ਜਾਣ ਦਾ ਝੱਲ ਨਹੀਂ ਮਰਿਆ। ਇਹ ਅਗਲੀ ਨਜ਼ਮ ਹੈ, ਇਹਦਾ ਵੀ ਕੋਈ ਸਰਨਾਮਾ ਨਹੀਂ ਹੈ। ਤੂੰ ਜਦ ਆਪਣਾ ਜੁੱਸਾ ਰਹਿਮ ਕਰਮ ਦੀ ਲਹਿਰੇ, ਖੈਰ ਸਮਝ ਕੇ ਭੁੱਖਿਆਂ ਅੰਦਰ ਵੰਡਿਆ, ਖਾਵਣ ਵਾਲਿਆਂ ਚਤਰਾਈ ਦਾ ਝੰਡਾ ਗੱਡਿਆ, ਤੂੰ ਜੋ ਅੰਮ੍ਰਿਤ ਜਾਣ ਕੇ ਦਿੱਤਾ, ਉਹ ਨਾ ਸ਼ੁਕਰੇ ਨਾ ਕਦਰੇ ਢਿੱਡਾਂ ਦੇ ਅੰਦਰ, ਇਹ ਜਿਹਾ ਜ਼ਹਿਰੀ ਮੋਹਰਾ ਹੋਇਆ, ਜਿਸ ਲਈ ਨਾ ਕੋਈ ਮੰਤਰ ਦਾਰੂ, ਸਦੀਆਂ ਦੀ ਫਟਕਾਰ ਮਦਾਮੀ ਅਣਮੁਖ, ਭੁੱਖ ਦੀ ਮਿਰਗੀ ਦਾ ਵਰਤਾਰਾ, ਨਾ ਕੋਈ ਵੇਦ ਤਬੀਬ ਕਹੀਂ ਦਾ,
ਸ਼ਾਲਾ ਰਾਤੀ ਮੈਨੂੰ ਨਾ ਤੂੰ ਰਹਿਮ 'ਚ ਖੈਰ ਦੇਵੇਂਦਾ, ਮੇਰਾ ਕੁਝ ਉਪਰਾਲਾ ਖਬਰੇ ਹੋ ਹੀ ਜਾਂਦਾ। ਖਬਰੇ ਹੁਣ ਤੇ ਤੇਰੇ ਦਾਨ ਨੇ ਮੈਨੂੰ ਕੋੜੀ ਕੀਤਾ, ਮੋਏ ਸੱਪ ਦੇ ਵਾਂਗਰ ਵਿਸਮੈ ਘੋਲਦੇ ਰਹਿਣਾ। ਹੁਣ ਮੈਂ ਇਸ ਹਸਤੀ ਦਾ ਬਾਲਣ ਬਾਲਦੇ ਰਹਿਣਾ, ਸੜਦੇ ਰਹਿਣਾ। ਅਗਲੀ ਨਜ਼ਮ ਹੈ ਜੀ, ਇਹਦਾ ਉਨਵਾਨ ਹੈ ਰਾਗੀ। ਜਦੋਂ ਕਮਾਦੀ ਸੋਹਣ ਚਿੜੀਆਂ ਦੀ ਚਹਿਕਾਰ ਚਹੇਕੀ, ਮੇਰੇ ਵੱਡੇ ਭਾ ਦੀ ਮੁੜਕੇ ਦੀ ਖੁਸ਼ਬੋਈ, ਉਹਦੀ ਆਵਾਜ਼ 'ਚ ਮਿੱਠਾ ਰਸ ਬਣ ਤਰਕਾਲਾਂ ਦੇ ਲੰਮੇ ਢਲਦੇ ਪਰਛਾਵੇਂ ਤੇ ਵਿਛ ਗਈ। ਲੈ ਬਈ ਕਾਕਾ, ਲਾਖਾਂ ਤੂੰ ਵੀ ਆਵਾਜ਼ ਨੂੰ ਭੋਰਾ, ਨਹੀਂ ਨਹੀਂ ਇੰਜ ਨਹੀਂ, ਤਾਨ 'ਚ ਅੰਦਰ ਵਗਦੇ ਦਰਿਆਵਾਂ ਦੀਆਂ ਲਹਿਰਾਂ ਬਣ ਜਾ। ਇਹ ਖਾਲੇ ਦਾ ਨਹੀਂ ਨਹਾਵਣ, ਇਹ ਐਵੇਂ ਨਹੀਂ ਹੁੰਦਾ, ਇਹ ਤੇ ਅੰਦਰ ਨਾੜਾਂ ਵਿੱਚੋਂ ਸਿਮਦੀ ਰਤ ਦਾ ਹੁੱਲਾ, ਇਹ ਸਭ ਸਦਕਾ ਮੁੜਕਾ ਰੂਹ ਦਾ। ਇਹ ਅਗਲੀ ਨਜ਼ਮ ਦਾ ਉਨਵਾਨ ਹੈ ਝੱਲੀ ਦਾ ਝੱਲ। ਉਸਦਾ ਚੋਲਾ ਲੀਰਾਂ ਲੀਰਾਂ, ਉਸਦਾ ਪਿੰਡਾ ਥਾਂ ਥਾਈਂ ਲੂਸਿਆ ਛਿੱਲਿਆ, ਮਿੰਬਰੋਂ ਹੋਏ ਖੁਤਬੇ ਜਾਰੀ, ਰਾਜ ਮਹੱਲੋਂ ਬੂਟਾਂ ਦੀ ਖੜਕਾਰ ਦੇ ਰੌਲੇ, ਟੀਵੀ ਤੇ ਅਖਬਾਰਾਂ ਚੀਕਣ, ਇਹਦੇ ਚੋਲਿਓਂ ਆਉਂਦੀ ਹੈ ਬਦਬੋ ਸੂਰ ਦੀ। ਇਹਨੂੰ ਕਹੋ ਇਹ ਆਪਣੀਆਂ ਲੀਰਾਂ ਆਪੇ ਲਾਹੇ। ਉਹ ਕਹਿੰਦੀ ਮੇਰੇ ਹੱਥ ਨੇ ਫੱਟੜ, ਆਪੇ ਲਾਓ, ਵੇਖੋ ਮਾਂ ਦਾ ਨੰਗਾ ਜੁੱਸਾ। ਮੇਰੇ ਕੋਲੋਂ ਸੰਗਣ ਕਿਹਾ, ਮੈਂ ਤੁਹਾਨੂੰ ਜੰਮਿਆ ਨੰਗਾ, ਮੈਂ ਤੁਹਾਨੂੰ ਕੱਜਣ ਵਾਲੇ ਦਾਸ ਖਾਏ। ਹਾਂ ਅਲਬੱਤਾ, ਅੱਖੋਂ ਅੰਨੇ ਹੋਣ ਦਾ ਗੁਰ ਤੁਸੀਂ ਆਪੇ ਜਾਤਾ। ਪਿਓ ਤੁਹਾਡਾ ਛੱਡ ਗਿਆ ਜੋ ਬਦਬੋ ਮੇਰੇ ਚੋਲੇ ਵਿੱਚ, ਉਹਦਾ ਖਤਮ ਕਰਾਉਂਦੇ ਕਿਉਂ ਨਹੀਂ? ਉਹਦੀਆਂ ਰਹਿੰਦੀਆਂ ਲੀਰਾਂ ਮੇਰੇ ਤਨ ਤੋਂ ਆ ਕੇ ਲਾਉਂਦੇ ਕਿਉਂ ਨਹੀਂ? ਆਪਣੇ ਆਪ ਨੂੰ ਅੰਨੇ ਕਰਨ ਦਾ ਲਾਭ ਹੀ ਲੈ ਲਓ, ਨਹੀਂ ਤੇ ਉਹਨੇ ਪਰਤ ਕੇ ਆਉਣਾ, ਲੀਰਾਂ ਪਾੜ ਕੇ ਫਿਰ ਤੋਂ ਮੈਨੂੰ ਮਾਂ ਬਣਾਉਣਾ। ਫੇਰ ਤੁਹਾਡੀਆਂ ਕਬਰਾਂ ਉੱਤੇ ਮੈਥੋਂ ਵੈਣ ਵੀ ਪਾ ਨਹੀਂ ਹੋਣਾ। ਅਗਲੀ ਨਜ਼ਮ ਹੈ ਜੀ, ਇਹ ਉਸਤਾਦ ਛੋਟੇ ਗੁਲਾਮ ਅਲੀ ਖਾਂ ਹੋਰਾਂ ਦੇ ਨਾਂ ਹੈ। ਉੱਤੇ ਕਹਿਰੀ ਬੱਦਲ ਗੱਜੇ, ਜਿਵੇਂ ਅੱਜ ਅਸਮਾਨ ਦੇ ਸਾਰੇ ਤੋਪੇ ਟੁੱਟਣੇ, ਫੀਤੀ ਫੀਤੀ ਸਭ ਕੁਝ ਹੋਣਾ, ਧਰਤੀ ਕੰਬ ਕੰਬ ਸੁੰਗੜ ਜਾਣੀ, ਵਿੱਚ ਵਿਚਾਲੇ ਮੇਰੀ ਤਾਨ ਪਈ ਲਲਕਾਰੇ। ਤੂੰ ਅੱਧੇ ਅਸਮਾਨ ਤੇ ਚੜ੍ਹ ਕੇ ਮਾਣ ਕਰੇਂਦਾ ਗੁੜਕੇ, ਇੱਥੇ ਅੰਦਰ 7 ਅਸਮਾਨ ਤੇ 7 ਜ਼ਮੀਨਾਂ ਮੇਰੇ ਦਮ ਵਿੱਚ ਕੀਲੀਆਂ ਗਈਆਂ। ਤੂੰ ਤੇ ਬਸ 2 ਟੋਟੇ ਜੋੜ ਪਿਆ ਖੜਕਾਵੇਂ, ਆਪਣੀ ਆਵਾਜ਼ ਦੀ ਨੀਲੀ ਚੜ੍ਹ ਕੇ ਤੈਨੂੰ ਫੁੰਡ ਕੇ ਤਵੇ ਤਲੇਸਾਂ, ਸਾਰੀ ਖਲਕਤ ਅੰਦਰ ਤੇਰੇ ਬੇਰੇ ਪਿਆ ਵੰਡੇਸਾਂ। ਅਗਲੀ ਨਜ਼ਮ ਹੈ ਜੀ ਰੱਪੜ। ਰੱਪੜ ਕਹਿੰਦੇ ਨੇ ਸਾਫ਼ ਮੈਦਾਨ ਨੂੰ, ਜਿੱਥੇ ਚਿੱਟਾ ਮੈਦਾਨ, ਜਿੱਥੇ ਕੁਛ ਨਾ ਹੋਵੇ। ਪਿੰਡ ਦੇ ਬਾਹਰ ਇੱਥੇ ਰੱਪੜ ਹੁੰਦਾ ਸੀ। ਅਗਲੇ ਪੋਸ਼ ਨੂੰ ਦੱਸੋ ਤੇ ਇਹ ਨਜ਼ਰ ਨਾ ਆਵੇ, ਪਰ ਉਸ ਵੇਲੇ ਪੂਰਾ ਥਲ ਸੀ। ਇਸ ਦੇ ਅੰਦਰ ਥਾਂ ਥਾਂ ਅੱਕ ਦੇ ਬੂਟੇ ਸਨ, ਵਿੱਚ ਵਿੱਚ ਕਰੀਆਂ ਵਿੰਗੇ ਕੁੱਬੇ ਵਣ ਵੀ ਸਨ। ਧੁਰ ਅੰਦਰ
ਇੱਕ ਨਦੀ ਵਗੇਂਦੀ ਬੂਝਿਆਂ ਢੱਕੀ। ਦੇਖਣ ਨੂੰ ਇਹ ਚਿੱਟ ਰੜਾ, ਪਰ ਇਸ ਦੇ ਅੰਦਰ 24 ਘੰਟੇ ਭਰਵਾਂ ਮੇਲਾ ਬਾਹਰਲੀਆਂ ਦਾ। ਬਾਹਰਲੀਆਂ ਤੇ ਲਫ਼ਜ਼ ਭੁਲੇਖਾ ਇੱਕ ਦੂਜੇ ਲਈ। ਇਹ ਤੇ ਇੱਕ ਇੱਕ ਜੀਅ ਦੇ ਅੰਦਰ ਆਪਣੇ ਕੋਲੋਂ ਲੁਕੇ ਲੁਕਾਏ ਭੋ ਭੇਦਾਂ ਦਾ। ਅੰਦਰ ਵਸਦੀਆਂ ਖਾਲੀ ਦਰਗਾਹਾਂ ਦੀ ਸੁਣ ਵਿੱਚ ਗੂੰਜਾਂ। ਜ਼ਾਮਨ ਸਭ ਰੋਗਾਂ ਭੋਗਾਂ ਦਾ। ਸਿਖਰ ਦੁਪਹਿਰੇ ਲੂ ਦੀਆਂ ਲਹਿਰਾਂ ਨਾਲ ਉਡੇਂਦੀਆਂ ਸ਼ਕਲਾਂ, ਜਿਹੜੀਆਂ ਪਲ ਵਿੱਚ ਹੁਸਨ ਭੁਲਾਵਾ, ਪਲ ਵਿੱਚ ਖੂਨੀ ਡਹਿਣਾ। ਰਾਤਾਂ ਇੱਥੇ ਘੁੰਗਰੂ ਬਨ ਕੇ ਨਾਚ ਨਚੇਂਦੀਆਂ, ਮੁਜਰਾ ਭਰਵਾਂ ਚੜੀਆਂ ਅੰਨ ਜਵਾਨੀਆਂ ਲੁਕ ਲੁਕ ਆਲ ਦੁਆਲੇ। ਦੇਣ ਹੰਗੂਰੇ ਵੇਲਾਂ ਵਾਰਨ, ਚੜੀ ਪੀਂਘ ਦੇ ਬੁੱਲੇ। ਤਾਰੋ ਤਾਰ ਮਿਲਾ ਕੇ ਖੁੰਝਣ ਨਾਲ ਨਾ ਜ਼ਰਾ। ਪਰ ਇਹ ਸਾਰਾ ਸਾਈਡ ਸ਼ੋ ਤੇ ਅਸਲ ਕਹਾਣੀ ਦੂਜੀ। ਸਾਰਾ ਪਿੰਡ ਸੁਣੀਂਦਾ ਸਭ ਕੁਝ, ਹਰ ਕੋਈ ਜਾਣੇ, ਦੱਸਣ ਯੋਗ ਨਾ ਕਾਏ। ਹਰ ਇੱਕ ਅੰਦਰ ਭਰੇ ਚੁਬੱਚੇ, ਢੱਕਣ ਕਿਹੜਾ ਲਾਏ। ਇਹ ਅਗਲੀ ਨਜ਼ਮ ਹੈ ਜੀ, ਇਹਦਾ ਵੀ ਕੋਈ ਅਨੁਮਾਨ ਨਹੀਂ ਹੈ। ਉਸ ਦੇ ਨਾਵੇਂ ਲਿਖੇ ਖਤ ਉਹਨੂੰ ਪਰਤਾਏ। ਉਸ ਕਿਹਾ, ਜੋ ਜੇ ਸਿਆਹੀ ਤੂੰ ਲਿਖਿਆ ਹੈ, ਮੇਰੀ ਐਨਕ ਪੜ੍ਹ ਨਹੀਂ ਸਕਦੀ। ਮੈਨੂੰ ਲੱਗਾ ਮੈਂ ਤੇ ਸਭ ਕੁਝ ਆਪਣੇ ਨਾਂ ਹੀ ਲਿਖਿਆ ਸੀ, ਪਰ ਮੈਂ ਬੇਥਾਵਾਂ ਪਰਦੇਸੀ, ਕਿੱਥੇ ਸਾਂਭ ਕੇ ਰੱਖਦਾ ਸਾਰਾ ਲੱਲੜ ਪੰਜਰ। ਉੱਤੋਂ ਸਿਰ ਤੇ ਇੱਕ ਬੇਨਾਵੇਂ ਡੂੰਘੇ ਗਮ ਦਾ ਭਾਰ ਮਦਾਮੀ, ਜਿਸਦਾ ਨਾ ਸਰਨਾਵਾਂ ਨਾ ਨਿਸ਼ਾਨੀ, ਨਾ ਕੋਈ ਅੱਗਾ ਪਿੱਛਾ। ਉਸ ਦੇ ਪਰਛਾਵੇਂ ਕਈ ਸ਼ਕਲਾਂ, ਭਰੀ ਜਵਾਨੀ ਮੁਸ਼ਕ ਲਪੇਟੀ, ਮੁਸ਼ਕੀ ਅੰਗਾਂ ਵਾਲੀਆਂ ਸ਼ਕਲਾਂ। ਵਿੱਚੋਂ ਸਭ ਭੁਲੇਖਾ, ਸਭ ਕੁਝ ਆਪਣੇ ਨਾਲ ਖਿਡਾਵਣ ਕੀਤੀ ਜੁੱਸੇ ਦੀ ਚਸ। ਜਿਉਂ ਸ਼ਰਾਬ ਤੇ ਭੰਗ ਦੇ ਅਮਲੀ ਖੇਡਾਂ ਰਚਦੇ। ਵੇਂਦਿਆਂ ਵੇਂਦਿਆਂ ਟੁਰਦਿਆਂ ਟੁਰਦਿਆਂ, ਵੇਂਦਿਆਂ ਵੇਂਦਿਆਂ ਟੁਰ ਵੇਂਦਿਆਂ ਸਦੀਆਂ ਲੰਘੀਆਂ। ਕਈ 100 ਸਾਲਾਂ ਬੱਦਲ ਝੜੀਆਂ ਤੰਬੂ ਲਾਏ। ਕਈ 100 ਸਾਲਾਂ ਬੱਦਲ ਝੜੀਆਂ ਤੰਬੂ ਤਾਣੇ। ਕਿਣਮਿਣ ਕਦੀ ਸ਼ਰਾਟੇ ਚੋਵੇ ਅੰਬਰ ਕਹਿਰੀ। ਬਿਨ ਸਾਹ ਕੱਢੇ ਵੜਦੇ ਜਾਂਦੇ, ਕੰਧਾਂ ਕੋਠੇ ਢਾਂਦੇ ਜਾਂਦੇ। ਕਈ 100 ਸਾਲਾਂ ਲੰਮੇ ਸੋਕੇ, ਧਰਤੀ ਲਾਵਾ ਅੱਗ ਗੁਲੱਛੇ। ਸਾੜ ਸਾੜ ਕੇ ਢੇਰੀਆਂ ਕਰਦੀ, ਲੂਸੇ ਪਿੰਡਿਆਂ ਆਦਮ ਅਤੇ ਜਨਾਵਰ ਪੰਛੀ ਖੂਹ ਵੜ ਗਏ, ਰੂਹਾਂ ਹੋਏ। ਮੈਂ ਨਥਾਵਾਂ ਬੁੱਢੜਾ ਪਾਂਦੀ, ਉਸ ਨੂੰ ਲਿਖੇ ਖਤ ਫਿਰ ਲਿਖਾਂ। ਹੋਰ ਸਿਆਹੀ ਅੰਦਰ ਜਿਹੜੀ, ਧੁੱਪਾਂ ਛਾਵਾਂ ਝੜੀਆਂ ਸੋਕਿਆਂ ਨਾਲ ਬਨੀਜੀ। ਅਜੇ ਵੀ ਕੋਈ ਸਰਨਾਵਾਂ, ਨਾ ਕੋਈ ਪਤਾ ਨਿਸ਼ਾਨੀ ਘੱਲਣ ਜੋਗੀ। ਵਾਦੇ ਨਾਵੇਂ ਲਿਖਾਂ, ਜਿਹੜੀ ਬਿਨ ਐਨਕ ਦੇ ਪੜ੍ਹ ਨਾ ਜਾਣੇ। ਵਾਦੇ ਨਾਵੇਂ ਲਿਖਾਂ, ਜਿਹੜੀ ਬਿਨ ਐਨਕ ਦੇ ਪੜ੍ਹ ਨਾ ਜਾਣੇ। ਇਹ ਅਗਲੀ ਨਜ਼ਮ ਹੈ ਜੀ, ਇਹਦਾ ਉਨਵਾਨ ਹੈ ਕਪੂਰੀ ਰੇਵੜੀ ਕਿਉਂ ਕਰ ਲੜੇ ਪਤਾਸੇ ਨਾਲ। ਇਹ ਬੁੱਲੇ ਸ਼ਾਹ ਦੀ ਕਾਫੀ ਦੀ ਇੱਕ ਲਾਈਨ ਹੈ। ਹਰ ਇੱਕ ਸ਼ੈ ਹੀ ਉਗਦਿਆਂ ਬਣਦਿਆਂ ਘੜਵੀਆਂ ਜਿਨਸਾਂ, ਆਪਣੀ ਆਪਣੀ ਬੋਲੀ ਬੋਲਣ। ਜਿਨ੍ਹਾਂ ਘਰਾਂ ਦੇ ਅੰਦਰ ਜਾਵਣ, ਆਪਣੀ ਆਵਾਜ਼ ਦੇ ਤਵੇ ਭਰਾਵਣ। ਆਪਣੀ ਆਵਾਜ਼ ਦੇ ਤਵੇ ਭਰਾਵਣ। ਤਵੇ ਵਜੇਂਦਿਆਂ ਘਰਾਂ ਦੇ ਵਾਸੀ। ਤਵੇ ਬਣੀਜੇ ਟੇਪਾਂ ਹੋ ਗਏ,
ਬਿਨ ਬਿਜਲੀ ਬਿਨ ਚਾਬੀ ਟੇਪਾਂ ਚਲਦੀਆਂ ਜਾਵਣ, ਆਪ ਵਜੀਵਣ ਆਪ ਸੁਣੀਵਣ, ਆਲ ਦੁਆਲੇ ਹਰ ਜੀਵਤ ਨੂੰ ਬੋਲੇ ਕਰ ਕਰ ਮੌਜ ਮਨਾਵਣ, ਲੱਡੂ ਮਿਸਰੀ ਬਰਫੀ ਹਰਦਮ ਲੜਦੀਆਂ ਦਿਸਦੀਆਂ ਰਾਜ ਹੰਡਾਵਣ। ਇਹ ਅਗਲੀ ਨਜ਼ਮ ਹੈ ਜੀ, ਇਹਦਾ ਉਨਵਾਨ ਹੈ ਭਾਂਡੇ। ਭਾਂਡੇ ਪਏ ਪਰਛਤੀਆਂ ਉੱਪਰ, ਦਾਜ 'ਚ ਆਉਂਦੇ ਦਾਜ 'ਚ ਜਾਂਦੇ, ਖੱਟ ਵਿੱਚ ਬਹਿ ਨਿਕਾਹ ਪੜ੍ਹਾਉਂਦੇ, ਘਰ ਦਾ ਵੱਡਾ ਮਾਣ ਵਧਾਉਂਦਿਆਂ ਬੁੱਢੜੇ ਹੋ ਗਏ। ਖੱਟ ਹੁੰਦੀ ਹੈ ਜਿਹੜੀ ਵਿਆਹ ਦੇ ਉੱਤੇ ਦਾਜ ਦੀ ਨੁਮਾਇਸ਼ ਲਈ ਸਮਾਨ ਲਾਇਆ ਜਾਂਦਾ ਹੈ। ਭਾਂਡੇ ਪਏ ਪਰਛਤੀਆਂ ਉੱਪਰ, ਦਾਜ 'ਚ ਆਉਂਦੇ ਦਾਜ 'ਚ ਜਾਂਦੇ, ਖੱਟ ਵਿੱਚ ਬਹਿ ਨਿਕਾਹ ਪੜ੍ਹਾਉਂਦੇ, ਘਰ ਦਾ ਵੱਡਾ ਮਾਣ ਵਧਾਉਂਦਿਆਂ ਬੁੱਢੇ ਹੋ ਗਏ। ਜਿਨ੍ਹਾਂ ਨਾਲ ਇਹ ਆਵਣ ਜਾਵਣ, ਉਹਨਾਂ ਨਾਲ ਜੋ ਆਈਆਂ ਸੱਜਰਾਂ, ਗਾਚੀਆਂ ਸਨ ਜੋ ਕਿਸੇ ਵੀ ਥਾਵੇਂ, ਨਾ ਲੱਗੀਆਂ ਨਾ ਪੂੰਗਰ ਸਕੀਆਂ, ਸ਼ਗਨਾਂ ਦੇ ਜਾਦੂ ਮੰਤਰ ਵਿੱਚ ਸ਼ਕਲ ਵਟਾ ਕੇ ਗਾਚੀਆਂ ਸਾਬਣ ਵਾਲੀਆਂ ਬਣੀਆਂ, ਖੁਰ ਖੁਰ ਰੁੜੀਆਂ ਵਹਿਣੀਆਂ ਅੰਦਰ ਗਲੀਆਂ। ਬੁੱਢੜੇ ਭਾਂਡੇ ਇੱਕ ਪਰਛਤੀਓਂ ਦੂਜੀਆਂ ਉੱਤੇ, ਅਜ਼ਲ ਅਬਦ ਦੀਆਂ ਥਾਵਾਂ ਬਦਲਣ, ਪਰ ਨਾ ਦੱਸਣ ਨਾਲ ਆਈਆਂ ਦੇ ਦਰਦੀ ਕਿੱਸੇ। ਇਹ ਅਗਲੀ ਨਜ਼ਮ ਦਾ ਉਨਵਾਨ ਹੈ ਜੀ, ਗੂੰਗੀ ਸ਼ਾਇਰੀ। ਕੀ ਲਿਖਾਂ ਮੈਂ, ਲਿਖ ਨਹੀਂ ਹੁੰਦਾ, ਕਵੀਆਂ ਵਾਲੀਆਂ ਰਮਜ਼ਾਂ ਮੇਰੇ ਅੰਦਰ ਮਰੀਆਂ, ਜਾਂ ਫਿਰ ਕਦੀ ਨਾ ਜਮੀਆਂ। ਗੁੜਤੀ ਦੇਵਣ ਵਾਲਿਆਂ ਖਬਰੇ ਭੁੱਲ ਭੁਲੇਖੇ ਮੈਨੂੰ ਜ਼ਹਿਰ ਚਟਾਇਆ। ਮੈਨੂੰ ਫੁੱਲਾਂ ਵਾਲੇ ਰੰਗ ਖੁਸ਼ਬੂਆਂ ਨਾ ਦਿਸਣ, ਨਾ ਮੇਰੀਆਂ ਨਾਸਾਂ ਸੁੰਘਣ। ਜਦ ਸਰੋਂ ਤੇ ਤਾਰਾ ਮੀਰਾ ਪੈਲੀਆਂ ਪੀਲੀਆਂ ਕਰ ਦਿੰਦਾ ਹੈ, ਮੈਨੂੰ ਦਿਸਦਾ ਕਰਮੇ ਤੇਲੀ ਵਾਲਾ ਕੋਲੂ ਤੇ ਇੱਕ ਢੱਗਾ, ਜੋ ਅਜ਼ਲਾਂ ਤੋਂ ਖੋਪੇ ਬੰਨੀ ਭਾਉਂਦਾ ਆਇਆ। ਜਦੋਂ ਕਪਾਹੀ ਫੁੱਲਣ ਮੇਰੀ ਅੱਖ ਵਿੱਚ ਖੁੱਭ ਜਾਂਦੀ ਹੈ ਜੀਰਾਂ ਸਾਇਣ, ਉਸਦਾ ਪਾਟਾ ਝੱਗਾ ਜਿਹੜੀ ਖਬਰੇ ਇਸਦੀ ਫੁੱਟੀ ਚੁੱਕ ਕੇ ਢੱਕ ਲਏ ਲੱਕ ਦਾ ਲੂਸਿਆ ਪਾਸਾ। ਵੱਡੀਆਂ ਹੋਣ ਜਾਂ ਕਣਕਾਂ ਜਿਨ੍ਹਾਂ ਨੂੰ ਲਹਿਲਾਉਂਦਾ ਕਹਿੰਦੇ, ਉਹਨਾਂ ਵਿੱਚ ਬਘਾਟ ਵੀ ਉੱਗਦਾ। ਵਾਢੇ ਲਾਵੇ ਗਾਹਣ ਹਾਰੇ ਅਤੇ ਅਡਾਵੇ, ਫਲਿਆਂ ਉੱਤੇ ਸਿਖਰ ਦੁਪਹਿਰੇ ਮੇਰਾ ਪਿੰਡਾ ਕੰਡਾਂ ਸਿਲਿਆ। ਉੱਤੋਂ ਆਉਂਦਾ ਇੱਕ ਸਵਾ ਨੇਰੇ ਤੇ ਸੂਰਜ, ਸਭ ਕੁਝ ਪਿੱਗਰ ਜਾਂਦਾ। ਮੈਨੂੰ ਇਸ ਦੇ ਵੱਢ ਵਿੱਚ ਦਿਸਣ ਮੁੜਕੋ ਮੁੜਕੀ ਟੱਬਰ ਸਣੇ ਨਿਆਣੇ ਰੁਲਦੇ, ਡਿੱਗੇ ਸਿੱਟੇ ਚੁਰਨ ਦੀ ਆਸੇ। ਜਦ ਗੁੜ ਦੀ ਪੱਤ ਫੁੱਟੀ ਪੈਂਦੀ, ਮੈਨੂੰ ਰੱਖਾ ਝੋਕਾ ਖੁੱਡ ਵਿੱਚ ਨਜ਼ਰੀ ਆਵੇ, ਜਿਹੜਾ 100 ਤੇ ਕੁਝ ਨਸਲਾਂ ਤੋਂ ਚੁੰਬੇ ਅੰਦਰ ਝੋਕ ਕੇ ਹੋ ਗਿਆ ਚੁੰਬਾ। ਇਹੋ ਜਿਹੀਆਂ ਲਿਖੀਆਂ ਤੇ ਕਵਿਤਾ ਨਾ ਹੋਵਣ, ਇਨ੍ਹਾਂ ਵਿੱਚ ਕੋਈ ਰਸ ਨਾ ਜਿਹੜਾ ਲੋੜ ਦਵਾਵੇ। ਈਸਾ ਬਣ ਕੇ ਫੰਡੀਆਂ ਰੂਹਾਂ ਜੀਵਤ ਕਰਨ ਦਾ ਲਾਰਾ ਲਾਵੇ। ਇਹ ਅਗਲੀ ਨਜ਼ਮ ਦਾ ਉਨਵਾਨ ਹੈ ਜੀ, ਪਰਦੇਸ। ਜੀਨ ਵਜੂਦ ਹਵਾ ਦਾ ਬੁੱਲਾ, ਦਿਸਦਾ ਨਹੀਂ ਪਰ ਸੁੰਘਿਆ ਜਾਵੇ। ਜੁੱਸੇ ਦੇ ਹਰ ਪੋਟੇ ਅੰਦਰ ਚਿਣਗ ਸਵਾਹ ਦਾ ਓਲਾ।
ਆਲ ਦੁਆਲੇ ਪੰਖ ਪਖੇਰੂ ਰੁੱਖ ਤੇ ਬੂਟੇ ਆਪ ਉਗਾਏ ਜਾਂ ਫਿਰ ਧਰਤੀ ਆਪਣਾ ਪਿੰਡਾ ਆਪ ਸਜਾਵਣ ਕਾਰਨ ਹਰ ਥਾਂ ਲੱਖਾਂ ਰੰਗੀ ਪੋਚੇ ਲਾਏ। ਇਹ ਸਭ ਆਪਣੀ ਬੋਲੀ ਬੋਲਣ ਗਿਟਮਿਟ ਕਰਦੇ। ਮੈਂ ਵੀ ਇਹਨਾਂ ਨਾਲ ਹੀ ਜੰਮਿਆ ਵੱਡਾ ਹੋਇਆ। ਇਹਨਾਂ ਵਿੱਚੋਂ ਇੱਕ ਇੱਕ ਦਾ ਮੈਂ ਨਾਂ ਪਛਾਣਾ। ਵਾਹ ਵਿੱਚ ਰਚਦੀ ਇਹਨਾਂ ਦੀ ਹਰ ਤਾਨ ਪਛਾਣਾ। ਪਰ ਪਰਦੇਸੀ ਉਮਰ ਦਾ ਵੱਡਾ ਟੋਟਾ ਟੁੱਟਿਆ। ਮੇਰੇ ਨਾਲ ਜੋ ਉੱਤੋਂ ਡਿੱਗਿਆ ਸਾਹ ਇਕੱਲਾ। ਇੱਥੇ ਪੰਛੀ ਰੁੱਖ ਬੂਟੇ ਸਭ ਗੈਰ ਤੇ ਓਬੜ। ਇਹਨਾਂ ਦੇ ਮੈਂ ਨਾਂ ਨਾ ਜਾਣਾ, ਨਾ ਹੀ ਬੋਲੀ ਰਮਜ਼ ਪਛਾਣਾ। ਨਾ ਇਹ ਮੇਰੇ ਸ਼ਗਨ ਮਨਾਵਣ, ਨਾ ਹੀ ਮੇਰੇ ਮਰਨ ਤੇ ਇਹ ਮੁਕਾਣੇ ਆਵਣ। ਅਗਲੀ ਨਜ਼ਮ ਦਾ ਕੋਈ ਉਨਵਾਨ ਨਹੀਂ ਹੈ। ਨਜ਼ਮ ਹੈ, ਜਦ ਤਕਦੀਰ ਦੇ ਨਾਵੇਂ ਲਿਖਿਆ ਪੱਤਰਾਂ ਦੇ ਸਰਨਾਵੇਂ। ਠੁੱਕੇ ਥੈ ਮਦਾਮੀ ਪੱਕੇ, ਸਾਰੇ ਚਿੱਲੇ ਪੈ ਗਏ ਪੁੱਠੇ। ਚੇਤੇ ਪਾਟੇ ਅੱਧ ਪਚੱਦੇ ਖਾ ਖਸਮਾਨੀ ਸੀਤੇ। ਭੱਠੀਆਂ ਅੰਦਰ ਇੱਟਾਂ ਭਾਂਡੇ ਰਹਿ ਗਏ ਪਿੱਲੇ। ਨਾ ਉਹ ਸੁੱਕੇ ਨਾ ਉਹ ਗਿੱਲੇ। ਚਾਰੋਂ ਜਾ ਲਕੀਰਾਂ ਗੁੰਝੜ ਕੀਲੀਆਂ ਰੂਹਾਂ। ਸਰ ਸਭ ਨੀਲੀ ਗਾਰ ਦੇ ਖੋਬੇ ਦਲਦਲ। ਕੁਦਰਤ ਵੋਟੀ ਸ਼ਗਨਾਂ ਲਈ ਸਭ ਬੁੱਤੇ ਕਾਰੇ। ਗਲ ਘੋਟੂ ਸੱਪ ਮਛਰੇ ਮਾਰ ਅੜੰਗੀ ਬੈਠੇ। ਜਿਹੜੇ ਪੈਂਡੇ ਨਿਬੜਨ ਵਾਲੇ ਹੀਲੇ ਖਾਤਰ ਲੱਕੜੀ ਕਾਠੀ ਪਾ ਕੇ ਟੁਰ ਪਏ। ਅੱਗੇ ਧੁੰਦ ਹਨੇਰਾ ਫਨੀਅਰ, ਨਾ ਅੱਗੇ ਨਾ ਪਿੱਛੇ। ਠਰ ਠਰ ਅੱਖੀਆਂ ਹੋਈਆਂ ਪੱਥਰ, ਇੱਕ ਦੂਜੇ ਨੂੰ ਵੱਜੋ ਮਾਰੋ। ਮੀਡੀਆਂ ਤੇ ਛੱਤਿਆਂ ਦੇ ਵੱਖਰੇ ਬੁਰਜ ਬਣਾਓ। ਇਹ ਪੂਰੀ ਨਹੀਂ, ਇਹ ਨਜ਼ਮ ਜਿਹੜੀ ਹੈ ਇਹ ਪਤਾ ਨਹੀਂ ਕਦੀ ਪੂਰੀ ਹੋਣੀ ਹੈ ਕਿ ਨਹੀਂ। ਹਾਂਜੀ, ਅਗਲੀ ਨਜ਼ਮ ਹੈ ਜੀ, ਇਹਦਾ ਵੀ ਉਨਵਾਨ ਕੋਈ ਨਹੀਂ। ਜੰਝ ਤੇਰੀ ਮੈਂ ਅੱਖੀਂ ਢੁਕਦਿਆਂ ਵੇਖੀ ਸੀ। ਤੇਰੇ ਕਹਿਣ ਤੇ ਤੇਰੇ ਵਿਆਹ ਦੇ ਖਤ ਵੀ ਆਪੂ ਮੈਂ ਲਿਖੇ ਸਨ। ਉਦੋਂ ਤੇ ਅਜੇ ਝੁੰਗਾ ਢੱਗਾ ਜਿਉਂਦਾ ਸੀ। ਮੇਰੇ ਪਿਓ ਦੀਆਂ ਨਿੰਮੀ ਪੈਂਦੀਆਂ ਨਜ਼ਰਾਂ ਅੰਦਰ ਉਹਦੀ ਗਈ ਜਵਾਨੀ ਦੇ ਲਿਸ਼ਕਾਰੇ ਉਸਨੂੰ ਦਿੰਦਾ ਸੀ। ਉਦੋਂ ਪਹਿਲੀ ਵਾਰੀ ਮੇਰੇ ਬਾਲ ਦਿਲੇ ਵਿੱਚ ਹਾੜ ਦੀ ਅੱਗ ਦੀ ਪਹਿਲੀ ਧਾੜ ਪਈ। ਕੁਝ ਸੜਿਆ ਸੀ, ਮੌਲਾ ਜਾਣੇ ਕੀ ਜੰਮਿਆ ਕੀ ਮਰਿਆ ਸੀ। 55 ਸਾਲਾਂ ਦੇ ਮਗਰੋਂ ਤੇਰੀ ਪਹਿਲੀ ਜੱਫੀ ਅੰਦਰ ਮੈਨੂੰ ਲੱਗਾ ਲਹਿਰੇ ਗੰਨੇ ਗੂੜੇ ਮਿੱਠੇ ਹੋ ਗਏ ਹਨ। ਜਿਹੜੇ ਲੈ ਤੂੰ ਮੇਰਾ ਰਸਦਾ ਤੱਕਦੀ ਸੈਂ, ਜਾਂ ਇਹ ਮਨ ਪਰਚਾਵਾਂ ਭੁੱਲ ਭੁਲੇਖਾ ਸੀ। ਪਰ ਤੇਰੇ ਸਾਹਾਂ ਦੇ ਅੰਦਰ ਚਿੱਤਰ ਚਿੜੀਆਂ ਚੂਕੀਆਂ ਨੇ। ਆਉਂਦੀ ਰੁੱਤ ਦੀਆਂ ਲਹਿਰਾਂ ਕੁਝ ਕੁਝ ਸ਼ੂਕੀਆਂ ਨੇ। ਮੇਰੀ ਹਿਰਖੀ ਰੂਹ ਦੀਆਂ ਛੱਤਾਂ ਲੂਸੀਆਂ ਨੇ। ਤੇਰੇ ਵਿਆਹ ਦੀ ਸੋੜ ਤੇ ਜਿਹੜੇ ਪੈਸੇ ਉਦੋਂ ਲੁੱਟੇ ਨਾ, ਉਹ ਤੂੰ ਮੈਨੂੰ ਦੇਣੇ ਨੇ। ਅਗਲੀ ਦਾ ਨਜ਼ਮ ਦਾ ਉਨਵਾਨ ਹੈ ਜੀ, ਜਾਣਾ ਤਾਂ ਪਿਆ ਇਕੱਲੇ। ਮੈਂ ਅਜਾਣਾ ਬਾਲਕ ਕੱਲਾ, ਸ਼ਹਿਰੀ ਅਜਬ ਹਵਾੜਾਂ ਤਾਈਂ ਕਿਵੇਂ ਜਰਦਾ। ਸ਼ਹਿਰੀ ਅਜਬ ਹਵਾੜਾਂ ਤਾਈਂ ਕਿਵੇਂ ਜਰਦਾ। ਉਸ ਦੀਆਂ ਸੜਕਾਂ ਟੁਰਦੇ ਮਰਦ ਜ਼ਨਾਨੀਆਂ ਇੱਕ ਦੂਜੇ ਤੋਂ ਓਬੜ। ਲੋਕਾਂ ਦੀ ਅਪਰੈਤ ਤੋਂ ਮੇਰਾ ਦਿਲ ਬਹੁ ਡਰਦਾ। ਮੇਰੇ ਭਰੇ ਵਸੇਬੇ ਅੰਦਰ ਹਰ ਇੱਕ ਸ਼ੈ ਦੀ ਜ਼ਾਤ ਸਿਫਾਤ ਤੇ ਨਾ ਹੁੰਦਾ ਹੈ। ਕੀੜੇ ਕਾਢਿਆਂ ਦਾ ਵੀ ਕੋਈ ਥਾਂ ਹੁੰਦਾ ਹੈ। ਧਾਰੇ ਉੱਤੇ ਚਹਿਕਦੀਆਂ ਚਿੜੀਆਂ ਦਾ ਇੱਕ ਸਮਾਂ ਹੁੰਦਾ ਹੈ।
ਅਸਮਾਨਾਂ ਤੇ ਉੱਡਦੀਆਂ ਭੁੱਖੀਆਂ ਇੱਲਾਂ ਵਿਹੜੇ ਕਾਂ ਹੁੰਦਾ ਹੈ। ਸੂਰਜ ਤੇ ਪਰਛਾਵੇਂ ਪੜ੍ਹ ਕੇ ਵੇਲਾ ਮਿਣ ਮਨਾ ਹੁੰਦਾ ਹੈ। ਬੱਠੀ ਬੈਠੇ ਬੇਪਰਵਾਹ ਮੁੰਡਿਆਂ ਦਾ ਰੰਗ ਨਵਾਂ ਹੁੰਦਾ ਹੈ। ਮੈਣੀ ਬੂਰੀ ਝੋਟੀ ਨਵੀਂ ਹੋਈ ਫਿਰ ਨਿਤਰੀ। ਮੀਆਂ ਚੰਨੂ ਵਾਲਾ ਠੱਗਾ ਲੱਕ ਤੋਂ ਲੂਸਿਆ ਔਖਾ ਮਾਰੂ। ਚੱਪਾ ਦਾਂਦ ਸਦਾ ਦਾ ਦਰਕੀ ਉਤਲੀ ਬਾਹੀ ਵਗਣ ਤੇ ਭਾਰੂ। ਬੱਚੇ ਜੰਮਦੀਆਂ ਗਾਵਾਂ ਫਸਲਾਂ ਵਾਹੁਣ ਦਾ ਦਾਰੂ। ਪਿੰਡ ਦੇ ਬਾਹਰ ਰੜਿਆਂ ਅੰਦਰ ਕਰੀਆਂ ਜੰਡਾਂ ਥੱਲੇ ਵਸਦੀ ਬੰਦਿਆਂ ਹੱਥੀ ਸਰਜੀ ਹੋਈ ਅਨਮੂੰਹ ਖਲਕਤ। ਜਦ ਚਾਵਣ ਉਹਨਾਂ ਪੈਰੀਂ ਘੁੰਗਰੂ ਬੰਨ ਨਚਾਵਣ। ਰੋਗੀ ਮੰਦੇ ਦੇ ਉਹਨਾਂ ਦੇ ਪੱਲੇ ਪਾਵਣ। ਚੜ੍ਹੀ ਜਵਾਨੀ ਕੁੜੀਆਂ ਉਹਨਾਂ ਸੱਦ ਸਦਾ ਕੇ ਆਪਣੇ ਆਪ ਨੂੰ ਦੰਦਲ ਪਾਵਣ। ਉਹ ਜੰਮਣ ਉਹ ਗੋਰਸਤਾਨ ਪੜਾਵਣ। ਦਿਲ ਇੱਕ ਸਦਾ ਡਰਾਕਲ ਖੋਜੀ ਹਰ ਗੁੱਜ ਦੀ ਸੂਹ ਲੈ ਕੇ ਸੰਨਾ ਮਾਰਨ ਲੋੜੇ। ਸਿਖਰ ਦੁਪਹਿਰੇ ਰਾਤੀ ਘੁੱਪ ਹਨੇਰਿਆਂ ਅੰਦਰ ਉਹਨਾਂ ਦੀ ਟੋਹ ਲੈ ਲੈ ਆਪ ਤਰੇਂਦਾ ਲੁਕਣ ਮੀਟੀ ਖੇਡੇ। ਇਹੋ ਅੰਦਰੋਂ ਟੁਰਦੇ ਜੀਵਨ ਵਾਲਾ ਤਤ ਸਤ। ਇਹੋ ਦਿਨ ਤੇ ਰਾਤ ਵਲਾਵੇਂ ਝੇੜੇ ਜੇਡੇ। ਇਹ ਇੱਕ ਪੂਰਾ ਮੇਲਾ ਜੁੜਿਆ ਯੁੱਗ ਜੀਵਨ ਦਾ। ਮੇਰੀ ਹਸਤੀ ਦਾ ਇਹ ਜ਼ਾਮਨ ਮੇਰੀ ਇਸ ਸੰਸਾਰ 'ਚ ਥਾਂ ਦਾ। ਇਹਨਾਂ ਸਭ ਨੂੰ ਲੈ ਕੇ ਕਿਹੜੇ ਸ਼ਹਿਰੀਂ ਜਾਵਾਂ। ਕਿੱਥੇ ਬੰਨਾਂ ਬੂਰੀ ਝੋਟੀ। ਕਿੱਥੇ ਬੰਨਾਂ ਬੂਰੀ ਝੋਟੀ। ਕਿੱਥੇ ਖੋਜੀ ਮਨ ਪਰਚਾਵਾਂ। ਬਹੁਤਾ ਚਿਰ ਤੇ ਰਹਿ ਨਹੀਂ ਸਕਦਾ ਕੋਈ ਨਥਾਵਾਂ। ਇਹ ਅਗਲੀ ਨਜ਼ਮ ਦਾ ਉਨਵਾਨ ਹੈ ਜੀ, ਮੌਤ ਦਾ ਡਰ। ਗੋਰਸਤਾਨ ਦੀ ਨੁੱਕਰ ਮੱਲ ਖਲੋਤਾ ਪਿੱਪਲ। ਬਰਛ ਕਦੀਮੀ ਸਾਵਾ ਝਾਂਟੜ। ਇਸ ਦੇ ਥੱਲੇ ਸਦੀਆਂ ਹੋਈਆਂ ਨਾ ਕੋਈ ਬੂਟਾ ਨਾ ਫੁੱਲ ਜੰਮਿਆ। ਇਸ ਦੀ ਸੰਘਣੀ ਛਾਂ ਹਨੇਰੇ ਬੁੱਸੀਆਂ ਰੁੱਖੀਆਂ ਸੁੱਕੀਆਂ ਮੰਗੀਆਂ ਖਾਵਣ ਵਾਲੇ ਅਬਦੀ ਅਮਲੀ ਵੈਲੀ ਰੋਜ਼ ਤਰੱਕੀਆਂ ਚਗਲੀਆਂ ਬਾਤਾਂ ਪਾਉਂਦੇ। ਭੰਗ ਚਰਸਾਂ ਦੇ ਲੋਰ 'ਚ ਸੁੱਕ ਕੇ ਤੀਲਾ ਬਣ ਕਬਰਾਂ ਦੀ ਮਿੱਟੀ ਵਿੱਚ ਮਿੱਟੀ ਹੋ ਜਾਂਦੇ। ਜੇਕਰ ਮੌਤ ਦਾ ਭੋ ਬੰਦਿਆਈ ਜਾਣ ਸਕਦਾ। ਸਿਰ ਤੇ ਕਹਿਰ ਦਾ ਸਿਰ ਤੇ ਹਿਰਸ ਦਾ ਕਹਿਰੀ ਵਹਿਸ਼ੀ ਬੱਦੜ ਅਨਮੁੱਕ ਝੜੀਆਂ ਦੇ ਤੰਬੂਆਂ ਨੂੰ ਪੁੱਟ ਕੇ ਟਿਵ ਜਾਂਦਾ। ਕਦੀ ਤੇ ਸਾਫ਼ ਅਸਮਾਨ ਦਾ ਟੋਟਾ ਦਿਸ ਜਾਂਦਾ। ਕਦੀ ਤੇ ਪਿਛਲੀ ਰਾਤ ਦੀ ਖਿੱਤੀ ਵੀ ਦਿਖ ਪਾਉਂਦਾ। ਪਰ ਇਹ ਭੌ ਦਾ ਹੋਕਾ ਮਨ ਪਰਚਾਵਣ ਸੀ। ਡਰੀਆਂ ਰੂਹਾਂ ਨੂੰ ਹੀ ਹੋਰ ਡਰਾਵਣ ਸੀ। ਜਿਨ੍ਹਾਂ ਡਰਾਵਣ ਕੀਤੇ ਉਹ ਤੇ ਡਰਦੇ ਨਾ। ਕਾਵਾਂ ਆਖੇ ਢੋਰ ਕਦੀ ਵੀ ਮਰਦੇ ਨਾ। ਜੀਵਨ ਜਾਜ ਦੀ ਰਾਹ ਅਵਲੜੀ ਵੱਖਰੀ ਹੈ। ਬੰਦ ਹਨੇਰ ਮਕਾਨਾਂ ਦੀ ਚੀਥਾਂ 'ਚੋਂ ਕੁਝ ਕਿਸੇ ਨੂੰ ਦਿਸਦੀ ਹੈ। ਰਾਂਝੇ ਦੀ ਮੁਰਲੀ ਦੇ ਅੰਦਰ ਜੋਗ ਰਚਾਵਣ ਰਚਦੀ ਹੈ। ਸਾੜ ਕਬੂਲਾ ਥੇ ਕਰ ਦੇਵਣ ਦੱਸਦੀ ਹੈ। ਮਰ ਕੇ ਮਾਰ ਕੇ ਨਵੀਂ ਵਸਾਵਣ ਵਸਦੀ ਹੈ। ਇਹ ਜੀ ਅਗਲੀ ਨਜ਼ਮ ਦਾ ਉਨਵਾਨ ਹੈ, ਸਰਜਣਾ, ਮਤਲਬ ਤਖਲੀਕ, ਕ੍ਰੀਏਸ਼ਨ। ਜਦ ਤੱਕ ਦਿਲ ਦੇ ਅੰਦਰ ਰਹਿੰਦੀ ਧਰਤੀ ਸੀਨੇ ਬੀਦੇ ਵਾਂਗੂ ਆਪ ਵਹਾਉਣੀ। ਅੰਦਰ ਨਿਸਰਦੀ ਜਰ ਲਾਉਂਦੀ ਹੈ
ਕੁਛ ਤੇ ਮਾਰ ਧੂਏ ਦੇ ਅੰਦਰ ਆਪਣੀ ਅਸਲ ਵਟਾਉਂਦੀ ਹੈ। ਇਸ਼ਕ ਅੰਗੀਠੀ ਭਖਦੀ ਭਖਦੀ ਦਿਲ ਵਿੱਚ ਪੱਥਰ ਰੋੜੇ ਵੱਟੇ ਸੇਕ ਸੇਕ ਪਗਰਾਉਂਦੀ ਹੈ। ਵੇਲੇ ਦੇ ਦਰਿਆ ਵਿੱਚ ਸਿੱਧੀ ਤਾਰੀ ਲੈਂਦੀ ਘੁੰਮਦੀ ਘੁੰਮਣ ਘੇਰ ਬਣਾਉਂਦੀ ਆਖਰ ਹੜ ਬਣ ਜਾਂਦੀ ਹੈ। ਜਦ ਇਹ ਬੂਟਾ ਬਣ ਕੇ ਨਿਕਲੇ ਮੱਝਾਂ ਚਾਰੇ ਕੰਨ ਪੜਵਾਏ ਜਿੰਨੇ ਲਾਰੇ ਬੁੱਤੇ ਲਾਵੇ ਸਮਿਆਂ ਦੀ ਅਗ ਠਾਰ ਹਨੇਰਿਆਂ ਬੱਦਲਾਂ ਗਾਜਾਂ ਲਿਸ਼ਕਾਂ ਸੋਕੇ ਬਹਿਰਾਂ ਦੀ ਘੁਮਕਾਰੀ ਲਹਿਰਾਂ ਸਾਰੇ ਇਸ ਦੇ ਸੱਜਣ ਦੁਸ਼ਮਣ ਲਾ ਸ਼ਰੀਕਾਂ ਵਾਲੀ ਹੋ ਵੈਂਦੀ ਹੈ। ਆਪਣੇ ਆਪ ਹੀ ਅੱਖ ਬਗਾਨੀ ਲੋ ਥੇਂਦੀ ਹੈ। ਅਗਲੀ ਨਜ਼ਮ ਦਾ ਉਨਵਾਨ ਕੋਈ ਨਹੀਂ ਜੀ, ਇਹ ਨਜ਼ਮ ਹੈ। ਤੇਰੇ ਕੌਲ ਕਰਾਰਾਂ ਕੀਤੇ ਤੇਰੇ ਆਉਣ ਦੇ ਹੋ ਗਏ ਵੇਲੇ ਕੁਨ ਫਯਕੂਨ ਦੇ ਰੌਲੇ ਗੌਲੇ ਜਿਹੜਾ ਤੇਰਾ ਛੱਲਾ ਸਾਥੋਂ ਘੁਸ ਵੰਜਿਆ ਸੀ ਸਾਡੀ ਭਾਲ ਤੇ ਜ਼ਾਰੀ ਕੀਤੇ ਲੱਭ ਘਿਨਿਆ ਏ। ਤੂੰ ਦੱਸਿਆ ਸੀ ਤਦ ਤੂੰ ਆਸੇ ਜਦ ਜੰਨਤ ਤੇ ਦੋਜ਼ਖ ਹਿੱਕ ਨਾਲ ਹਿੱਕ ਜੋੜ ਕੇ ਇੱਕ ਹੋ ਜਾਸਣ ਜਦ ਦਰਿਆ ਦੇ ਦੋ ਦੋ ਕੰਢੇ ਜੱਫੀ ਘਸਣ ਧਰਤ ਹਨੇਰ ਦੇ ਲਾਖੇ ਪਿੰਡੇ ਅੱਗ ਚਵਾਤੀ ਲਹਿੰਦਿਓਂ ਚੜ੍ਹਦਾ ਚਾਨਣ ਕਰਸੀ ਲੋੜਾਂ ਥੋੜਾਂ ਬਾਂਦਿਆਂ ਦੀ ਥਾਂ ਤੂੰ ਖੁਦ ਆਪਣੇ ਹੱਥੀਂ ਵੰਡਸੇ ਧੂਮ ਭੱਖੀ ਘਸਮੇਲੀ ਵਾਹ ਵਿੱਚ ਤੇਰੀ ਬਿੜਕ ਸਾਡੇ ਬੂਹੇ ਆਈ ਹੈ ਖੁਸ਼ਬੋਈ ਵਾਂਗਰ ਘਰੀ ਅਯਾਣੇ ਹਾਸਿਆਂ ਅੰਦਰ ਤੇਰੇ ਸ਼ਗਨਾਂ ਦੀ ਤਿਆਰੀ। ਇਹ ਅਗਲੀ ਨਜ਼ਮ ਦਾ ਉਨਵਾਨ ਹੈ ਜੀ ਖਿਆਲ। ਕਦੀ ਕਦਾਈ ਭਾਦੋਂ ਦੇ ਮੀਂਹ ਜੰਬੀਆਂ ਹੁੱਸੜ ਨਾੜਾਂ ਵਿੱਚੋਂ ਰੂੜੀਆਂ ਉੱਤੇ ਖੁੰਬਾਂ ਬਣ ਕੇ ਜੰਮ ਪੈਂਦਾ ਹੈ। ਜਿਵੇਂ ਰੜਿਆਂ ਅੰਦਰ ਕੱਛੂ ਕੁੰਮਾਂ ਜਾਂ ਕੋਈ ਕੰਡਿਆਲਾ ਚੂਹਾ ਐਵੇਂ ਫਿਰਤੂ ਬਾਲਾਂ ਹੱਥੀਂ ਆ ਵੈਂਦਾ ਹੈ। ਆਪਣੀ ਬੇਪਰਵਾਹ ਮਸਤਾਨੀ ਟੋਰ ਲਟਕਦਾ ਕੂੰਜਾਂ ਨਾਲ ਇਹ ਵਰਿਆਂ ਬੱਧੀ ਆਂਡੇ ਬੱਚੇ ਦੇ ਪਰਦੇਸੀ ਟੁੱਟ ਜਾਂਦਾ ਹੈ। ਕਾਵਾਂ ਇੱਲਾਂ ਭੌਂਦੂ ਕੁੱਤਿਆਂ ਦੇ ਢਿੱਡ ਭਰਦਾ ਰਾਤਾਂ ਨੂੰ ਇਹ ਚਾਮ ਚਿੜਕਾਂ ਉੱਲੂਆਂ ਚੋਰਾਂ ਨਾਲ ਜਗੇਂਦਾ ਇੱਕ ਦੇਂ ਛਿੰਝ ਵਿੱਚ ਮਾਲੀ ਗੱਡ ਖਲੋ ਵੈਂਦਾ ਹੈ। ਇੱਕ ਇੱਕ ਲਲਕਰ ਇਹਦਾ ਜੁੱਸਾ ਇਹਦਾ ਰੋਹ ਵਧਾਂਦੀ ਜਾਵੇ ਇਸ ਯੋਧੇ ਨਾਲ ਜਿਹੜਾ ਸਿੰਘ ਫਸਾਵੇ ਖੇ ਵਿੱਚ ਖੇ ਹੋ ਜਾਵੇ। ਇਹ ਅਗਲੀ ਨਜ਼ਮ ਦਾ ਉਨਵਾਨ ਹੈ ਜੀ ਸਦਾਈ ਝੱਲਾ। ਵੇਲੇ ਸਾਬਤ ਕੀਤਾ ਉਹ ਤੇ ਝੱਲਾ ਸੀ ਸਾਰੀ ਰਾਤ ਉਹ ਬਿਜਲੀ ਦੇ ਖੰਭੇ ਦੇ ਥੱਲੇ ਹੁਸਨ ਚਬਾਰਾ ਤੱਕ ਰੋਂਦਾ ਜਾਂਦਾ ਸੀ ਉਹ ਤੇ ਸਦਾ ਇਕੱਲਾ ਸੀ। ਕਦੇ ਮਸੀਤੇ ਹੁਜਰੇ ਬਹਿੰਦਾ ਸਾਈਕਲ ਉੱਤੇ ਸੜਕਾਂ ਗਾਂਹਦਾ ਪਲ ਪਲ ਨਵੀਂ ਕਹਾਣੀਆਂ ਘੜਦਾ ਰਹਿੰਦਾ ਸੀ। ਉਹਨਾਂ ਦੇ ਇੱਕ ਇੱਕ ਪਾਤਰ ਸੰਗ ਹੱਸਦਾ ਖੇਡਦਾ ਜਿਉਂਦਾ ਮਰਦਾ ਰਹਿੰਦਾ ਸੀ। ਗਲੀਆਂ ਅੰਦਰ ਹੋ ਕੇ ਦੇ ਸਬਜ਼ ਅੰਗਾਲੇ ਭਾਂਡੇ ਕਲੀ ਕਰੇਂਦਾ ਸੀ। ਨਿੱਕੀਆਂ ਉਮਰੀ ਬੁੱਢੜੇ ਹੁੰਦੇ ਬੰਦੇ ਨਵੇਂ ਬਣੇਂਦਾ ਸੀ। ਕੱਚੀਆਂ ਪੱਕੀਆਂ ਲੱਗੀਆਂ ਸਦਾ ਨਿਭੇਂਦਾ ਤੋੜ ਚੜ੍ਹੇਂਦਾ ਜਾਨ ਵਕੇਂਦਾ ਸੀ। ਆਸ਼ਿਕ ਤੇ ਵਰਿਆਮ ਦੀ ਕਬਰ ਉਡੀਕਣ ਵਾਲੇ ਕਿੱਸੇ ਨੂੰ ਦੁਹਰੇਂਦਾ ਸੀ।
ਆਸ਼ਿਕ ਤੇ ਵਰਿਆਮ ਦੀ ਕਬਰ ਉਡੀਕਣ ਵਾਲੇ ਕਿੱਸੇ ਨੂੰ ਦੁਹਰਾਉਂਦਾ ਸੀ। ਇਹ ਅਗਲੀ ਨਜ਼ਮ ਹੈ ਜੀ, ਇਹਦਾ ਉਨਵਾਨ ਕੋਈ ਨਹੀਂ ਹੈ। ਜੋ ਕੋ ਕਾਫ ਮੈਂ ਤੁਰ ਤੁਰ ਪੱਧਰੇ ਕੀਤੇ ਸਨ, ਜੋ ਕੋ ਕਾਫ ਮੈਂ ਤੁਰ ਪੱਧਰੇ ਕੀਤੇ ਸਨ, ਉਹਨਾਂ ਥੱਲੇ ਲੈ ਕੇ ਮੇਰੇ ਬੁੱਲ ਸੀਤੇ ਸਨ। ਜਿਹੜੇ ਰਿਛ ਮੈਂ ਨੱਥਾਂ ਪਾ ਨਚਾਏ ਸਨ, ਉਹਨਾਂ ਆ ਕੇ ਮਾਰੂ ਜੱਫੇ ਪਾਏ ਸਨ। ਕਿਧਰੋਂ ਆ ਕੇ ਕਿਵੇਂ ਅੰਦਰ ਬਹਿ ਗਏ ਸਨ, ਸਾਰੇ ਚਲੇ ਗਏ ਇਹ ਇੱਥੇ ਰਹਿ ਗਏ ਸਨ। ਮੈਂ ਜਾਗਾਂ ਇਹ ਮਾਰ ਘੁਰਾੜੇ ਸੌਂਦੇ ਨੇ, ਮੈਂ ਸੌਣਾ ਇਹ ਜਲੀਆਂ ਪਾਉਂਦੇ ਗਾਉਂਦੇ ਨੇ। ਅੰਦਰ ਜਿਹੜੇ ਵੜ ਗਏ ਬਾਹਰ ਜਾਂਦੇ ਨਹੀਂ, ਡਰ ਰੂਹਾਂ ਦੇ ਆਪਣੀ ਸ਼ਕਲ ਵਿਖਾਉਂਦੇ ਨਹੀਂ। ਇਹ ਅਗਲੀ ਨਜ਼ਮ ਦਾ ਵੀ ਕੋਈ ਉਨਵਾਨ ਨਹੀਂ ਹੈ ਜੀ। ਇਹ ਨਜ਼ਮ ਹੈ, ਰਹਿੰਦੀ ਰਾਤ ਨੂੰ ਸੰਨ ਲਾਵਣ ਦੇ ਕਿੰਨੇ ਕਿੰਨੇ ਢੰਗੇ ਪਾਏ। ਉਮਰ ਦੀ ਪੋਚੀ ਤਖਤੀ ਉੱਤੇ ਕਿੰਨੇ ਨਕਸ਼ੇ ਵਾਏ ਢਾਏ। ਕਿੰਨੀ ਵਾਰੀ ਨਵੀਂ ਸਵੇਰ ਦੇ ਆਪਣੇ ਆਪ ਨੂੰ ਲਾਰੇ ਲਾਏ। ਉਸ ਦੀ ਬਿੜਕਦੇ ਪਏ ਭੁਲੇਖੇ, ਕਿੰਨੀ ਵਾਰੀ ਉਸ ਦੇ ਆਉਣ ਦੇ ਮਨ ਪਰਚਾਵੇਂ ਸ਼ਗਨ ਮਨਾਏ। ਇਹ ਨਜ਼ਮ ਹੈ ਜੀ। ਇਹ ਹੁਣ ਜਿਹੜੀ ਕਰੋਨਾ ਵਾਇਰਸ ਆਈ ਹੈ, ਇਹ ਕਰੋਨਾ ਵਾਇਰਸ ਦੇ ਉੱਤੇ ਲਿਖੀ ਗਈ ਹੈ, ਇਸ ਵਾਸਤੇ ਬਹੁਤ ਰੀਸੈਂਟ ਹੈ। ਕਰੋਨਾ ਵਾਇਰਸ ਚੌ ਤਰਫਾਂ ਤੋਂ ਕਾਲ ਬੁਲੰਦੀ, ਮੌਤ ਦੇ ਧਾਵੇ ਪੱਖੂਆਂ ਅਤੇ ਹਵਾਵਾਂ ਵਾਂਗਰ। ਇਸ ਦਾ ਕੋਈ ਨਾਂ ਨਾ ਲੇਖਾ, ਹੱਦਾਂ ਜਿਹੜੀਆਂ ਮੂਰਖਾਂ ਵਲੀਆਂ ਉਹਨਾਂ ਢਾਵੇ। ਨਸਲਾਂ ਵਤਨਾਂ ਜ਼ਾਤਾਂ ਵਾਲੇ ਉੱਗੋਂ ਸੁੱਗੋਂ ਵੀ ਮੁਕਾਏ। ਇਹ ਅਗਲੀ ਨਜ਼ਮ ਦਾ ਉਨਵਾਨ ਹੈ ਜੀ। ਇੱਥੋਂ ਜਿਹੜੀਆਂ ਅੱਗੇ ਨਜ਼ਮਾਂ ਨੇ ਇਹ ਪੁਰਾਣੀਆਂ ਨੇ। ਇਸ ਨਜ਼ਮ ਦਾ ਉਨਵਾਨ ਹੈ ਜੀ, ਮੈਂ ਤੇ ਉਹ। ਮੁਖ ਤੇ ਚਾਨਣ ਯਾਰਾਂ ਵਾਲਾ, ਅੱਖ ਵਿੱਚ ਬੇਪਰਵਾਹੀ ਸੀ। ਧੁੱਪ ਵਿੱਚ ਜਿਵੇਂ ਗੁੰਨ ਹਨੇਰਾ, ਸ਼ਾਮ ਸਲਾਉਣੀ ਆਈ ਸੀ। ਨਾ ਉਸਨੇ ਦਿਲਦਾਰੀ ਕੀਤੀ, ਨਾ ਹੀ ਉਹ ਹਰਜਾਈ ਸੀ। ਉਸ ਦਾ ਵਸਲ ਹਿਜਰ ਦਾ ਹੌਕਾ, ਦਰਦਾਂ ਭਰੀ ਜੁਦਾਈ ਸੀ। ਪਤਾ ਨਹੀਂ ਕਿਉਂ ਮੇਰਾ ਉਸਦਾ ਰਸਤਾ ਐਡਾ ਸਾਂਝਾ ਸੀ। ਨਾ ਉਹ ਮੇਰੀ ਹੀਰ ਸਿਆਲਣ, ਨਾ ਮੈਂ ਉਸਦਾ ਰਾਂਝਾ ਸੀ। ਇਹ ਅਗਲੀ ਨਜ਼ਮ ਦਾ ਉਨਵਾਨ ਹੈ ਜੀ, ਅੱਲਾ ਵਾਲੀ। ਬਾਹਰ ਝੰਡਾ ਮਜ਼ਹਬ ਵਾਲਾ, ਅੰਦਰ ਹੱਟ ਦਲਾਲੀ। ਘਰੀ ਵਸਾਈ ਚਾਚੇ ਦੀ ਧੀ, ਦਿਲ ਦੇ ਅੰਦਰ ਸਾਲੀ। ਸਾਵੀ ਚਾਦਰ ਲੈ ਬਿਸਤਰ ਤੇ, ਤਸਬੀਹ ਕਰੇ ਜੁਗਾਲੀ। ਠੇਕਾ ਦੁਨੀਆ ਨਾਲ ਮੁਕਾਇਆ, ਅਰਸ਼ਾਂ ਨਾਲ ਭਿਆਲੀ। ਇੱਕ ਇੱਕ ਸ਼ੈ ਤੇ ਕਬਜ਼ਾ ਆਪਣਾ, ਬਾਕੀ ਅੱਲਾ ਵਾਲੀ। ਇਹ ਅਗਲੀ ਨਜ਼ਮ ਹੈ ਜੀ, ਮਕੂਲਾ ਸ਼ਾਇਰ। ਜੰਗਲ ਦੀ ਖੁਸ਼ਬੂ ਵਰਗੀ ਮਹਿਕਾਰ ਨਾ ਕੋਈ, ਥਲ ਵਿੱਚ ਨਕਸ਼ ਨਗਾਰ ਬਣਾਉਂਦੀ, ਵਾਹ ਜਿਹਾ ਫਨਕਾਰ ਨਾ ਕੋਈ। ਗੁਰੂ ਹਜ਼ਾਰਾਂ ਲੱਖਾਂ ਇੱਥੇ, ਹਾਰ ਜਿਹਾ ਗੁਰਸਾਰ ਨਾ ਕੋਈ। ਲੋਭੀਆਂ ਅਤੇ ਕ੍ਰੋਧੀਆਂ ਵਰਗਾ, ਦੁਨੀਆ ਤੇ ਬੀਮਾਰ ਨਾ ਕੋਈ। ਮਾਰਨ ਲਈ ਬੇਦੋਸ਼ੀਆਂ ਭੁੱਖਿਆਂ, ਧਰਮ ਜਿਹਾ ਹਥਿਆਰ ਨਾ ਕੋਈ। ਮੇਰੀ ਸੋਚ ਦੀਆਂ ਹੱਦਾਂ ਤੋਂ ਵੱਖਰਾ ਇਹ ਸੰਸਾਰ ਨਾ ਕੋਈ। ਧਰਤੀ ਹੇਠ ਨੇ ਡੂੰਘਾਂ ਘਣੀਆਂ, ਦਿਲ ਜਿਹਾ ਡੂੰਘਾ ਗਾਰ ਨਾ ਕੋਈ। ਇਹ ਅਗਲੀ ਨਜ਼ਮ
ਦਾ ਉਨਵਾਨ ਕੋਈ ਨਹੀਂ। ਦਿਲ ਦੀ ਬੁੱਕਲ ਮਾਰ ਕੇ ਕੱਜਿਆ ਨੰਗ ਸਰੀਰ, ਕੱਚਾ ਭਾਂਡਾ ਖੁਰ ਗਿਆ ਜੋ ਉਸ ਦੀ ਤਕਦੀਰ। ਤਰਦੀ ਰਹੀ ਚਨਾਹ ਤੇ ਜੁੱਸੇ ਦੀ ਇੱਕ ਲੀਰ, ਆਪਣਾ ਮਾਸ ਖਵਾਣ ਹੁਣ, ਆਪਣਾ ਮਾਸ ਖਵਾਣ ਹੁਣ ਕਿਹਨੂੰ ਸੰਤ ਫਕੀਰ। ਇਹ ਅਗਲੀ ਨਜ਼ਮ ਹੈ, ਇਹਦਾ ਵੀ ਉਨਵਾਨ ਕੋਈ ਨਹੀਂ। ਮੋਟਾ ਚੰਮ ਗਰੀਬ ਦਾ ਜੁੱਤੀ ਲਓ ਬਣਾ, ਇੱਜ਼ਤ ਉਸ ਦੀ ਪੇਤੜੀ ਬਿਸਤਰ ਪੋ ਵਿਛਾ। ਹੱਡੀਆਂ ਉਸ ਦੀਆਂ ਬਾਲ ਕੇ ਸੇਕੋ ਅੱਗ ਦਾ ਤਾ, ਚੜ੍ਹਦੇ ਮਿਰਜ਼ੇ ਖਾਨ ਨੂੰ ਜੱਟ ਵੰਝੜ ਦੇ ਸੁਝਾ। ਇਹ ਅਗਲੀ ਨਜ਼ਮ ਹੈ ਜੀ, ਇਹਦਾ ਵੀ ਕੋਈ ਉਨਵਾਨ ਨਹੀਂ। ਫਸਲਾਂ ਗੱਡੀਆਂ ਖਾਣ ਲਈ ਅੰਦਰ ਨਾਗ ਪੜੇ, ਇੱਕ ਇੱਕ ਬੂਟੇ ਮੌਤ ਦੇ ਜ਼ਹਿਰੀ ਨਾਗ ਚੜੇ। ਨੰਗਾ ਪਿੰਡਾ ਖਲਕਦਾ ਕਿਹੜਾ ਕੱਜੇ ਆ, ਇੱਕ ਇੱਕ ਕਰਕੇ ਮਾਂਦਰੀ ਸੱਪਾਂ ਲੈ ਰਲਾ। ਇਹ ਅਗਲੀ ਨਜ਼ਮ ਦਾ ਵੀ ਕੋਈ ਉਨਵਾਨ ਨਹੀਂ ਜੀ। ਕਣਕਾਂ ਦਾ ਬੀਜ ਬੀਜਿਆ ਉੱਗਿਆ ਨਿਰਾ ਬੁਘਾਟ, ਚਾਨਣ ਦੀ ਥਾਂ ਸਾੜਦੀ ਘਰ ਦੀਵੇ ਦੀ ਲਾਟ। ਧਰਤੀ ਫਾਵੀ ਹੋ ਗਈ ਜਮ ਸਤਮਾਹੇ ਬਾਲ, ਵੱਧਦੇ ਜਾਂਦੇ ਹੋਣ ਦੇ ਮੁੱਢਲੇ ਸਭ ਸਵਾਲ। ਇਹ ਅਗਲੀ ਨਜ਼ਮ ਆ ਜੀ, ਇਹਦਾ ਉਨਵਾਨ ਹੈ ਹਾੜਾ। ਕਾਵਾਂ ਵੇ ਤੂੰ ਸਾਡਾ ਹਾਣੀ, ਸਾਡੇ ਨਾਲ ਤੂੰ ਲੱਖਾਂ ਵਰਿਆਂ ਉਮਰਾਂ ਜਾਲੀ। ਸਾਡੇ ਨਾਲ ਤੂੰ ਕਾਲੇ ਚਿੱਟਿਆਂ ਹੁੰਦਿਆਂ ਵੇਖੀਆਂ, ਸਤਲੁਜ ਰਾਵੀ ਫੰਡਰ ਹੁੰਦਿਆਂ ਤੱਕੇ। ਕਾਵਾਂ ਵੇ ਤੂੰ ਸਾਡਾ ਮਹਿਰਮ ਸਾਡਾ ਜਾਨੀ, ਸਾਡੇ ਅੰਦਰ ਬਾਹਰ ਦੇ ਕੂੜੇ ਦਾ ਤੂੰ ਹੀ ਜ਼ਾਮਨ ਤੂੰ ਹੀ ਜਾਣੂ। ਸਾਡੇ ਨਾਲੋਂ ਵੱਧ ਤੂੰ ਜਾਣੇ ਸਾਡੀ ਕਥਾ ਕਹਾਣੀ। ਕਾਵਾਂ ਵੇ ਤੂੰ ਸਾਡਾ ਰਹਿਬਰ, ਬਹਿਰ ਸਮੁੰਦਰੀ ਤੂਫਾਨਾਂ ਜਦ ਡੁੱਬਦੇ ਬੇੜੇ। ਤੇਰੀ ਹਿੱਕ ਉਡਾਰੀ ਪਿੱਛੇ ਮਿਲਦੇ ਭੋਏ ਦੇ ਡੇਰੇ। ਕਾਵਾਂ ਵੇ ਹੁਣ ਮੋਰ, ਕਾਵਾਂ ਵੇ ਹੁਣ ਮੋੜ ਮੁਹਾਰਾਂ। ਮੈਨੂੰ ਲੈ ਚੱਲ ਉਨੀ ਬਹਿਰ ਸਮੁੰਦਰੀ ਜਿੱਥੇ, ਮੈਂ ਧਰਤੀ ਨੂੰ ਧੋ ਧੋ ਮਾਂਜਾਂ ਨਵੀਂ ਬਣਾਵਾਂ। ਫੇਰ ਤੂੰ ਜਦ ਬੋਲੇਗਾ ਆ ਬਨੇਰੇ ਉੱਤੇ, ਆਵਣ ਵਾਲਿਆਂ ਮਿੱਤਰਾਂ ਨਾਲ ਮੈਂ ਸ਼ਗਨ ਮਨਾਵਾਂ। ਤੈਨੂੰ ਆਪਣੇ ਤਨ ਦਾ ਮਾਸ ਖਵਾਵਾਂ। ਇਹ ਅਗਲੀ ਨਜ਼ਮ ਹੈ ਜੀ, ਇਹਦਾ ਉਨਵਾਨ ਹੈ ਰਾਤ ਸੁਨੇਹੇ ਘਲਦੀ ਦੇਹ ਨੂੰ। ਰਾਤ ਸੁਨੇਹੇ ਘਲਦੀ ਦੇਹ ਨੂੰ, ਆ ਸਜਣਾ ਤੇਰਾ ਧੂੜੋ ਧੂੜ ਮੈਂ ਮੱਥਾ ਚੁੰਮਾਂ। ਤੇਰੇ ਲਹੂ ਲਵੇੜੇ ਚਿਕੜੋ ਚਿਕੜੀ ਤਨ ਨੂੰ, ਅਰਗ ਗੁਲਾਬ ਦਾ ਗੁਸਲ ਦਿਆਂ ਤੈਨੂੰ ਪਾ ਗਲੋਕੜੀ ਸੋਵਾਂ। ਤੇਰੇ ਅੰਦਰ ਤੇਰੇ ਜੁੱਸੇ ਅੰਦਰ ਇਹਾ ਬੀਬੀ ਜਾਂ, ਜਿਹੜਾ ਅੰਦਰੋਂ ਅੰਦਰੀ ਫੁੱਲੇ। ਅੱਖੀਆਂ ਵਾਲਿਆਂ ਅੰਨਿਆਂ ਅੰਨਿਆਂ ਕਰਦੈ, ਅੰਨਿਆਂ ਦੇਵੇ ਅੱਖੀਆਂ। ਤੇਰੀ ਮਹਿਕ ਉਡਾਰੀ ਜਾਵੇ, ਤੇਰੀ ਮਹਿਕ ਦੁਰਾਡੀ ਜਾਵੇ। ਜੋੜ ਦੇਵੇ ਮੁੜ ਸਖੀਆਂ, ਗਿੱਧਾ ਪਵੇ ਅਜਿਹਾ ਜਿਹਦੀ ਧਮਕ ਸ਼ਾਹਾਂ ਦੀਆਂ ਤਖਤਾਂ। ਮੂੰਹੋਂ ਬੋਲ ਉਲਾਵੀ ਨਾ, ਨਹੀਂ ਤਾਂ ਪੈ ਜਾਊ ਉਲਟਾ ਪਾਸਾ। ਚਮੜੀ ਲੱਥ ਜਾਊਗੀ, ਐਵੇਂ ਜੱਗ ਦਾ ਬਣ ਜਾਊ ਹਾਸਾ। ਇਹ ਅਗਲੀ ਨਜ਼ਮ ਹੈ ਜੀ, ਇਹਦਾ ਉਨਵਾਨ ਹੈ ਮਰਿਆ ਹੋਇਆ ਦਿਨ। ਮਰਿਆ ਹੋਇਆ ਦਿਨ ਵੀ ਦਿਨ ਹੀ ਹੁੰਦਾ ਹੈ। ਆਪਣੇ ਆਪ ਸਿਆਪੇ ਕਰਦਾ, ਆਪਣਾ ਆਪ ਧਰੂੰਦਾ ਹੈ। ਆਪਣੀ ਗੋੜ 'ਚ ਆਪਣੇ ਆਪ ਨੂੰ ਗੁਰਜ਼ਾਂ ਮਾਰੇ, ਆਪੇ ਬੁੱਕ ਬੁੱਕ ਰੋਂਦਾ ਹੈ।
ਰੋਜ਼ ਪਛਾਤੇ ਰਾਹੀਂ ਟੁਰਦਾ ਜਿਵੇਂ ਪੰਧ ਪ੍ਰਦੇਸਾਂ ਦੇ, ਆਵਣ ਜਾਵਣ ਵਾਲਿਆਂ ਬਿਟ ਬਿਟ ਤੱਕਦਾ ਹੈ। ਇਹ ਤੇ ਆਪਣੇ ਹੀ ਘਰ ਅੰਦਰ ਗੈਰਾਂ ਵਾਂਗੂ ਝਕਦਾ ਹੈ। ਇਸ ਨੂੰ ਫੁੱਲ ਕਪਾਹ ਜਿਹੇ ਹਾਸੇ ਸੁਣਦੇ ਨਹੀਂ, ਗੰਦਲਾਂ ਵਰਗੇ ਜੁੱਸੇ ਇਸ ਨੂੰ ਮੋਹਦੇ ਨਹੀਂ। ਸੁੱਕੇ ਟੁੱਕ ਜਿਹੇ ਦਿਨ ਖਾਲੀ, ਢਿੱਡੀ ਮੱਕੜ ਜਾਲੇ ਨੇ, ਮਰੇ ਹੋਏ ਦਿਨ ਭਰਿਆਂ ਢਿੱਡਾਂ ਅੰਦਰ ਕੁੰਜ ਸਵਾਲੇ ਨੇ। ਇਹ ਅਗਲੀ ਨਜ਼ਮ ਹੈ ਜੀ। ਇਹਦਾ ਸਰਨਾਮਾ ਵੀ ਪਰਦੇਸ ਹੈ। ਸੱਜਣਾ ਟੁਰ ਪਰਦੇਸ ਗਿਓ, ਜਿੱਥੇ ਕਾਂਵੀ ਰੰਗ ਦੇ ਗੋਰੇ, ਗਿਰਜਾਂ ਵਾਂਗੂ ਮਾਸ ਖੁਸੇਂਦੇ, ਦੇਣ ਸੁਨੇਹੇ ਕੋਰੇ। ਗਲੀਆਂ ਦੇ ਵਿੱਚ ਕੱਖ ਵੀ ਨਾ, ਜਿੱਥੇ ਕਮਲੀ ਰੋਲੇ ਝੋਰੇ। ਆ ਮੁੜ ਵਤਨੀ ਤੇਰੇ ਬਿਨ, ਜਿੱਥੇ ਰਾਹ ਨੇ ਡੋਰੇ ਭੋਰੇ। ਇਹ ਇੱਕ ਛੋਟੀ ਜਿਹੀ ਨਜ਼ਮ ਹੈ ਜੀ, ਪਠਾਣੇ ਖਾਂ ਦੀ ਵੇਲ। ਆ ਸੱਜਣ ਮਤ ਲੱਗ ਸਾਡੀ, ਤੂੰ ਤਾਂ ਵੇਚ ਕੇਲੇ ਘਿਣ ਅੰਬਾਂ। ਅੰਬ ਫੁਲੇਂਦੇ ਸਾਹਾਂ ਅੰਦਰ, ਕੇਲੇ ਭੂਰ ਨ ਕੰਮਾਂ। ਤੇਰੇ ਆਲ ਦੁਆਲੇ ਬੇਲੇ, ਗੈਰ ਨੇ ਰੁੱਖਾਂ ਵੱਲਾਂ। ਆ ਬਹਿ ਛਾਵੇਂ ਜੰਡਾਂ ਦੇ, ਜਿੱਥੇ ਸੁਫਨਾ ਨਵਾਂ ਨਵੰਨਾ। ਪਠਾਣੇ ਖਾਂ ਦੀ ਬੜੀ ਇੱਕ ਫੇਵਰਟ ਉਹ ਦੋੜਾ ਹੁੰਦਾ ਸਾਂ। ਆ ਸੱਜਣ ਮਤ ਗੱਲ ਸਾਡੀ, ਤੂੰ ਤਾਂ ਵੇਚ ਮੱਝੀ ਗਿਣ ਗਾਈ। ਮੱਝੀਆਂ ਮਿਲਦੀਆਂ ਕਦੀ ਕਦਾਈ, ਗਾਈ ਮਿਲਦੀਆਂ ਸੰਗ ਸੁਭਾਈ। ਇਸ ਤਰ੍ਹਾਂ ਦੀ ਉਹ ਸੀ ਦੋੜਾ। ਇਹ ਉਹਨੂੰ ਯਾਦ ਕਰਦਿਆਂ ਲਿਖਿਆ। ਆਖਰੀ ਨਜ਼ਮ ਹੈ ਜੀ, ਪੀੜਾਂ। ਪੀੜਾਂ ਜਦੋਂ ਪੁਰਾਣੀਆਂ ਹੋਈਆਂ, ਪੱਖੀ ਵਾਸ ਨਿਆਣਿਆਂ ਵਾਂਗੂ, ਲੀਰਾਂ ਪਾ ਸਿਆਣੀਆਂ ਹੋਈਆਂ। ਪੀੜਾਂ ਜਦੋਂ ਸਿਆਪੇ ਗਈਆਂ, ਛੁੱਟੜਾਂ ਹੋ ਕੇ ਮਾਪੇ ਵਹੀਆਂ। ਚੁੱਪ ਦਾ ਬੁੱਤ ਕਹਾਣੀਆਂ ਹੋਈਆਂ। ਠੂਠਾ ਫੜ ਜਦ ਮੰਗਣ ਚੜੀਆਂ, ਕੰਨ ਪਾਟੇ ਗਲ ਮੁੰਦਰਾਂ ਪਈਆਂ। ਘੁੰਡ ਵਿੱਚ ਪੀੜਾਂ ਰਾਣੀਆਂ ਹੋਈਆਂ।